श्रीकाल तुसी देख रहे हो पंजाब तक चोणा दा मौसम है ते असी लेके आए हां खास पेशकश लीडर तो होणगे सवाल ताकि तुहानू मिले जवाब कि केड़ी पार्टी है पंजाब दे नाल केदा पंजाब चमकौर साहिब लेकिन बहुत कंफर्टेबली बड़े मार्जन जीता अपनी लेकिन पंजाब दे लोग समझते है सच्चाई नितर के सामने आ रही है और जेड़ा रेते वाला केस सी उहदे च क्लीन चिट मिल गई हर गल दे विच ये झूठे साबित हो रहे। कैप्टन अमरिंदर सिंह नूं मिस कर रहे हो तुसी? नहीं मैं उन्हूं कादे वास्ते मिस करना है, चंगा हो गया साडे जित्थे चले गया। 2017 दे इलेक्शन तुसी कैप्टन अमरिंदर सिंह दी अगुवाई च लड़े ते इस बार तुसी खुद लीड कर रहे हो, किवें दा लग रहा है? नहीं ऐदा है कि सानू फायदा हो गया कि कैप्टन साडे तो साडा कैप्टन तो खेड़ा छुट गया ते पंजाब दा खेड़ा छुट गया। लीड कर रहे हो इस बार तुसी ते किन्नियां सीटां दा लग रहा है अनुमान? मेजोरिटी दे नाल जीतांगे पंजाब। बहुत बहुत धन्यवाद। सो चरणजीत सिंह चन्नी काफी कॉन्फिडेंट ने ते वी कह रहे ने कि कैप्टन अमरिंदर सिंह चले गए इसका कांग्रेस नु फायदा होवेगा ते तुसी देख रहे हो कि लगातार प्रचार कर रहे ने। बाकी देखते हैं 20 फरवरी नु फैसला तो तुसी करना है। कैमरा परसन गौरव दे नाल मैं अर्शदीप कौर पंजाब तक। सत श्री अकाल, मैं हरदीप कौर, तुसी देख रहे हो पंजाब तक। 2022 चोणा दा मौसम, हर पार्टी जोर आजमाइश कर रही है। आम आदमी पार्टी दे भी पूरे चर्चे ने ते चर्चे नाल ने आम आदमी पार्टी दे सीएम फेस भगवंत मान दे उन्हां नाल ही गलबात करदे। सर स्वागत है पंजाब तक ते। सो इस बार हवा केड़ा रुख लवेगी? लोग बदलाव वास्ते बाहर निकल रहे ने और लोग बहुत भारी गिणती च बाहर निकल रहे ने। मावां भैणां बच्चे बुजुर्ग नौजवान अज मैं सारा मालवा लगभग जीरे तो शुरू करके बाया मोगा बाघा पुराणा नियाल सिंह वाला पदौड़ रामपुरा फूल मौड़ तलवंडी बठिंडा जाती ते बठिंडा तक मैं करके आया। मतलब कोई जगह ऐसी नहीं सी जिथे लोग ना खड़े होण। लोग लगभग मैनू 3 या 4 बार गड्डी रोक के पेट्रोल पंप वगैरह ते घट्टो घट्ट 50 किलो 60 किलो फुल कढ़ने पैंदे गड्डी चों क्योंकि जगह नहीं रहिंदी बैठण नूं। सो ये प्यार है लोगों। 2017 च भी सर आम आदमी पार्टी दी हवा दी गल होई तुहाडे सामने ही है ना, जिवें 20 तो ज्यादा सीट्स आम आदमी पार्टी क्रॉस नहीं कर पाई पर फिर भी तारीफ हुई कि पहली बार चोण लड़ी ते विरोधी धिर दी भूमिका आम आदमी पार्टी ने निभाई। हुण 2022 च तुहानूं किवें दा मौसम लग रहा है? 2017 दे विच लोकां ने थोड़ा जिहा कैप्टन साहब ते यकीन कर लिया सी पर जो कैप्टन साहब ने दिल तोड़िया लोकां दा पंजाबियां दा जिहड़े वादे करके उन्हां ने अपने महलां दे दरवाजे ही नहीं खोले लोकां नूं तो फिर लोग हुण दोनों तो खेड़ा छड़ाउणा चाहुंदे ने। 2017 च साढ़े दिल्ली दे काम हजे 2 साल च सामने नहीं आए सी, हुण जिहड़ा 15 तो लैके 22 तक 7 साल हो गए ते हुण पार्टी दे जिहड़े काम ने सरकार दे ओह वी सामने आ गए। लोग आम आदमी पार्टी दी गल कर रहे सी वी ग्राउंड ते गए आ पर कुछ सवाल ने लोकां दे इह कि जिहड़े लोग जुड़े सी 2017 च पार्टी दे नाल उह छड्ड के क्यों चले गए? कई ईमानदार शख्सियतां भी सी उह क्यों छड्ड के चले गए? आखिर की कमी की रही उन्हां? कोई ना कोई उन्हां दा कोई शायद स्वार्थ होगा
सुखपाल खहरा ने जो असी एल ओ पी बनाया सी पर नहीं पार्टी देना चले ठीक है। परमल सिंह असी धरने चो लैके आए सी उन्होंने शायद इनकलाब होर कोई पसंद होगा ठीक है ना। सो आम आदमी पार्टी लोगों की पार्टी है लीडर की पार्टी नहीं। केजरीवाल जी बारे कि अगर आम आदमी पार्टी की सरकार आती है तो केजरीवाल जी कंट्रोल कर दिल्ली तो कंट्रोल चलेगा भगवंत मान एज अ मोरा यूज कर रहे ने। साढ़े चार साल कैप्टन साहब बहुत बारी दिल्ली गए सोनिया गांधी तो टाइम मंगया नहीं मिलया वापस आए बिना मिले 111 दिन हर दूजे दिन चन्नी दिल्ली तलब सिद्धू दिल्ली तलब जाखड़ दिल्ली तलब। मैं साढ़े चार महीने हो गए मैं एक बार दिल्ली गया केजरीवाल साहब इतने आ जाते हैं पंजाब की सरकार पंजाब तो चलूगी। ਕਿਵੇਂ ਤੁਸੀਂ ਦੇਖ ਰਹੇ ਹੋ ਸੀਐਮ ਫੇਸ ਹੋ ਤੁਸੀਂ ਤੁਹਾਡੇ ਲਈ ਕਿੰਨਾ ਡਿਫਰੈਂਟ ਹੈ ਇਹ ਵਾਲਾ ਇਲੈਕਸ਼ਨ? ਜ਼ਿੰਮੇਵਾਰੀ ਬਹੁਤ ਵੱਡੀ ਹੈ ਜੀ ਪੰਜਾਬ ਨੂੰ ਠੀਕ ਕਰਨਾ ਲੋਕਾਂ ਦੀਆਂ ਉਮੀਦਾਂ ਬਹੁਤ ਨੇ ਸੋ ਉਹਨਾਂ ਉਮੀਦਾਂ ਤੇ ਪੂਰਾ ਉਤਰਨ ਲਈ ਅਰਦਾਸ ਕਰਦੇ ਰਹਿੰਦੇ ਪਰਮਾਤਮਾ ਅੱਗੇ ਕਿਸਮਤ ਬਖਸ਼ੇ ਬਲ ਬਖਸ਼ੇ। ਬਹੁਤ ਬਹੁਤ ਧੰਨਵਾਦ ਭਗਵੰਤ ਮਾਨ ਜੀ ਗੱਲਬਾਤ ਕਰਨ ਦੇ ਲਈ। ਸੋ ਕਾਫੀ ਕੌਨਫੀਡੈਂਟ ਨੇ ਕਿ ਆਮ ਆਦਮੀ ਪਾਰਟੀ ਇਸ ਵਾਰ ਸਰਕਾਰ ਬਣਾਏਗੀ ਲਗਾਤਾਰ ਪ੍ਰਚਾਰ ਕਰ ਰਹੇ ਨੇ ਲੋਕਾਂ ਦਾ ਵੱਡਾ ਹੁੰਗਾਰਾ ਮਿਲ ਰਿਹਾ ਹੈ ਵਿਰੋਧੀ ਪਾਰਟੀਆਂ ਵੀ ਭਗਵੰਤ ਮਾਨ ਤੇ ਕੇਜਰੀਵਾਲ ਦਾ ਨਾਮ ਵਾਰ ਵਾਰ ਲੈਂਦੀਆਂ ਨੇ ਉਹਨਾਂ ਤੇ ਸਵਾਲ ਚੁੱਕਦੀਆਂ ਨੇ ਫੈਸਲਾ ਤੁਸੀਂ ਕਰਨਾ ਹੈ 20 ਫਰਵਰੀ ਨੂੰ ਵੋਟ ਜ਼ਰੂਰ ਕਰੋ ਜਿਹੜੀ ਪਾਰਟੀ ਤੁਹਾਨੂੰ ਲੱਗਦੀ ਹੈ ਤੁਹਾਡੇ ਹੱਕ ਦੇ ਵਿੱਚ ਭੁਗਤੇਗੀ। ਕੈਮਰਾ ਪਰਸਨ ਗੌਰਵ ਦੇ ਨਾਲ ਮੈਂ ਅਰਸ਼ਦੀਪ ਕੌਰ ਪੰਜਾਬ ਤੱਕ ਚੰਡੀਗੜ੍ਹ। ਸਤਿ ਸ਼੍ਰੀ ਅਕਾਲ ਮੈਂ ਅਰਸ਼ਦੀਪ ਕੌਰ ਤੁਸੀਂ ਦੇਖ ਰਹੇ ਹੋ ਪੰਜਾਬ ਤੱਕ ਕਿਹਦਾ ਪੰਜਾਬ ਇਹ ਖਾਸ ਪੇਸ਼ਕਸ਼। ਅੱਜ ਸਾਡੇ ਨਾਲ ਗੁਰਨਾਮ ਸਿੰਘ ਚੜੂਨੀ ਜੀ ਨੇ ਰੁਲਦੂ ਸਿੰਘ ਮਾਨਸਾ ਜੀ ਨੇ ਤੇ ਸੁਖਦੇਵ ਸਿੰਘ ਢੀਂਡਸਾ ਜੀ ਨੇ ਤੇ ਬਿਲਕੁਲ ਕਿਸਾਨਾਂ ਦੇ ਨਾਲ ਉਹ ਪਾਰਟੀ ਦੇ ਲੀਡਰ ਨੇ ਜਿਹੜੀ ਡਬਲ ਇੰਜਨ ਸਰਕਾਰ ਬਣਾਉਣ ਦੇ ਦਾਅਵੇ ਕਰ ਰਹੀ ਹੈ। ਢੀਂਡਸਾ ਸਾਹਿਬ ਨਾਲ ਗੱਲ ਕਰਦੇ ਆ ਕਿ ਇੱਕ ਪਾਸੇ ਕਿਸਾਨ ਨੇ ਤੇ ਦੂਜੇ ਪਾਸੇ ਉਹ ਪਾਰਟੀ ਜਿਸ ਨਾਲ ਕਿਸਾਨਾਂ ਦੀ ਕਾਫੀ ਨਾਰਾਜ਼ਗੀ ਰਹੀ ਹੈ ਉਸ ਨਾਰਾਜ਼ਗੀ ਨੂੰ ਉਹ ਕਿਵੇਂ ਦੂਰ ਕਰਨਗੇ ਲੋਕਾਂ ਨੂੰ ਕਿਵੇਂ ਕਨਵਿੰਸ ਕਰਨਗੇ? ਸਰ ਲੱਗਦਾ ਡਬਲ ਇੰਜਨ ਸਰਕਾਰ ਬਣੇਗੀ ਪੰਜਾਬ ਚ? ਇਹ ਤਾਂ ਹਲੇ ਕਿਸੇ ਦਾ ਨੀ ਪਤਾ ਵੀ ਕਿਹੜੀ ਸਰਕਾਰ ਬਣੂਗੀ। ਜਿਹੜਾ ਬੰਦਾ ਲੜਦਾ ਹਰੇਕ ਆਪਣੀ ਸਰਕਾਰ ਬਣਾਉਣ ਨੂੰ ਲੜਦਾ। ਜਿੱਥੋਂ ਤੱਕ ਕਿਸਾਨੀ ਦਾ ਸੰਬੰਧ ਹੈ ਜਿੰਨੀ ਦੇਰ ਮੋਰਚਾ ਰਿਹਾ ਸਾਡੀ ਪਾਰਟੀ ਨੇ ਮੈਂ ਜਿੰਨਾ ਵੀ ਸਾਡੇ ਤੋਂ ਵੱਧ ਮਦਦ ਹੋ ਸਕੀ ਉਹ ਕਰੀ। ਸਭ ਤੋਂ ਪਹਿਲਾਂ ਮੈਂ ਚਿੱਠੀ ਪ੍ਰਧਾਨ ਮੰਤਰੀ ਨੂੰ ਜਦੋਂ ਆਰਡੀਨੈਂਸ ਹੋਏ ਮੈਂ ਚਿੱਠੀ ਲਿਖੀ ਕਿ ਇਸ ਕੰਟਰੀ ਕਿਸਾਨ ਨੇ ਇਹਨੂੰ ਵਾਪਸ ਕਰੋ। ਉਸ ਤੋਂ ਬਾਅਦ ਕਿਸਾਨਾਂ ਨੇ ਕਿਹਾ ਵੀ ਜਿਹੜੇ ਅਵਾਰਡ ਮਿਲੇ ਨੇ ਉਹ ਵਾਪਸ ਕਰੋ। ਮੇਰੇ ਕੋਲ ਪਦਮ ਭੂਸ਼ਣ ਮਿਲਿਆ ਹੋਇਆ ਸੀ ਉਹ ਵਾਪਸ ਕੀਤਾ। ਮੈਂ ਹਰੇਕ ਵਰਕਰ ਨੂੰ ਕਿਹਾ ਕਿ ਤੁਸੀਂ ਜਾ ਕੇ ਹਰੇਕ ਨੇ ਜਾ ਕੇ ਉੱਥੇ ਬੈਠਣਾ। ਸਾਡੇ ਵਰਕਰਾਂ ਨੇ ਡਟ ਕੇ ਉੱਥੇ ਕੀਤੀ। ਇਹਨਾਂ ਨੇ ਕਿਸਾਨਾਂ ਨੇ ਕਿਹਾ ਕਿ ਕੋਈ ਪੋਲੀਟੀਕਲ ਐਕਟੀਵਿਟੀ ਨਹੀਂ ਕਰਨੀ। ਸਾਡੀ ਪਾਰਟੀ ਇਕੱਲੀ ਸੀ ਜਿਹਨੇ ਕੋਈ ਪੋਲੀਟੀਕਲ ਐਕਟੀਵਿਟੀ ਜਿੰਨੀ ਦੇਰ ਮੋਰਚਾ ਚੱਲਦਾ ਰਿਹਾ ਨਹੀਂ ਕੀਤੀ। ਜਦੋਂ ਵਾਪਸ ਹੋ ਗਏ ਉਸ ਤੋਂ ਬਾਅਦ ਹੁਣ ਸਾਡੇ ਲਈ ਇੱਕੋ ਚਾਰਾ ਸੀ ਕਿ ਪੰਜਾਬ ਦੇ ਇਸ਼ੂ ਬੜੇ ਨੇ ਜਿਹੜੇ ਹੱਲ ਕਰਨ ਵਾਲੇ ਨੇ ਔਰ ਸਿੱਖਾਂ ਦੇ ਬੜੇ ਇਸ਼ੂ ਨੇ। ਮੁੱਦੇ ਤੇ ਪਹਿਲਾਂ ਜਵਾਬ ਲੈ ਲੈਣੀ ਆ। ਸਾਡੇ ਨਾਲ ਕਿਸਾਨ ਲੀਡਰ ਨੇ ਜੋ ਆਪਣੀ ਪਾਰਟੀ ਬਣਾ ਕੇ ਚੋਣ ਲੜ ਰਹੇ ਨੇ ਇਹਨਾਂ ਦਾ ਚੋਣ ਮਨੋਰਥ ਪੱਤਰ ਹੈ ਵੱਡੇ ਵੱਡੇ ਦਾਅਵੇ ਵੀ ਕਰ ਰਹੇ ਨੇ। ਪਹਿਲਾਂ ਮੈਨੂੰ ਇਹ ਦੱਸੋ ਕਿ ਢੀਂਡਸਾ ਸਾਹਿਬ ਨੇ ਤਾਂ ਕਹਿੰਦੇ ਕਾਫੀ ਕੰਮ ਕੀਤਾ ਮੈਂ ਕਿਸਾਨਾਂ ਦੇ ਲਈ, ਫਿਰ ਤੁਸੀਂ ਵੱਖਰੀ ਪਾਰਟੀ ਕਿਉਂ ਬਣਾ ਲਈ, ਇਹਨਾਂ ਨੂੰ ਹੀ ਸਪੋਰਟ ਕਰ ਦਿੰਦੇ? ਦੇਖੋ ਅੱਜ ਤੱਕ ਦੇਸ਼ ਦੇ ਵਿੱਚ ਜਿੰਨੀ ਵੀ ਰਵਾਇਤੀ ਪਾਰਟੀਆਂ ਰਹੀਆਂ ਨੇ ਅੱਜ ਜਿਹੜੀ ਦੇਸ਼ ਦੀ ਹਾਲਤ ਹੋਈ ਹੈ ਮੈਂ ਇਹ ਮੰਨਦਾ ਵਾਂ ਕਿ ਇਹ ਰਾਜਨੀਤਿਕ ਪਾਰਟੀਆਂ ਉਹਦੀ ਉਸ ਸਥਿਤੀ ਦੀ ਅੱਜ ਤੱਕ ਦੀ ਦੋਸ਼ੀ ਹੈ। ਅੱਜ ਜਿਹੜੀ ਹਾਲਤ ਹੈ ਆਪਾਂ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਦੀ ਦੇਖੀਏ, ਆਜ਼ਾਦੀ ਦੇ ਟਾਈਮ ਉੱਤਮ ਖੇਤੀ ਸੀ, ਮਾਧਿਅਮ ਵਪਾਰ ਨਖਿੱਧ ਨੌਕਰੀ ਸੀ, ਅੱਜ ਨਖਿੱਧ ਖੇਤੀ ਹੋ ਗਈ ਹੈ। ਉਸ ਟਾਈਮ ਕਿਸਾਨ ਕਰਜ਼ੇ ਦੇ ਵਿੱਚ ਸੁਸਾਈਡ ਨਹੀਂ ਸੀ ਕਰਦਾ, ਅੱਜ ਕਰਜ਼ੇ ਦੇ ਵਿੱਚ ਕਰੀਬ 4-5 ਲੱਖ ਕਿਸਾਨ ਹੁਣ ਤੱਕ ਸੁਸਾਈਡ ਕਰ ਚੁੱਕੇ ਨੇ। ਗੱਲ ਦਾ ਛੋਟਾ ਜਿਹਾ ਜਵਾਬ ਦੇਣਾ, ਜੋ ਢੀਂਡਸਾ ਸਾਹਿਬ ਨੇ ਗੱਲ ਕੀਤੀ ਹੈ ਕਿ ਆਪਾਂ ਕਿਸਾਨਾਂ ਲਈ ਸਭ ਤੋਂ ਪਹਿਲਾਂ ਅੱਗੇ ਹੋ ਕੇ ਕੰਮ ਕੀਤਾ ਹੈ, ਤੁਸੀਂ ਕਨਵਿੰਸ ਹੋ ਇਹਨਾਂ ਦੇ ਨਾਲ ਕੀਤਾ ਉਹਨਾਂ ਨੇ ਕੰਮ? ਦੇਖੋ ਇਸ ਅੰਦੋਲਨ ਦੇ ਵਿੱਚ ਜਿਹੜੀ ਵੀ ਆਪੋਜੀਸ਼ਨ ਸੀ ਉਹਨਾਂ ਸਾਰਿਆਂ ਦੇ ਵਰਕਰ ਜਾਂਦੇ ਰਹੇ ਨੇ, ਉਹਨਾਂ ਸਾਰਿਆਂ ਦੇ ਇੱਕ ਤੇ ਇੱਕ ਨੈਤਿਕਤਾ ਹੁੰਦੀ ਹੈ, ਉਸ ਨੈਤਿਕਤਾ ਦੇ ਤਹਿਤ ਜਾਂਦੇ ਰਹੇ ਨੇ, ਠੀਕ ਹੈ। ਪਰ ਮੈਂ ਇਹ ਕਹਿ ਰਿਹਾ ਵਾਂ ਕਿ ਵੀ ਜੇ ਆਪਾਂ ਅੰਦੋਲਨ ਮੁੱਕਣ ਤੋਂ ਬਾਅਦ ਆਪਾਂ ਉਹਨਾਂ ਰਵਾਇਤੀ ਪਾਰਟੀਆਂ ਦੇ ਤੁਸੀਂ ਜਿਹੜਾ ਸਵਾਲ ਕੀਤਾ ਵੀ ਤੁਸੀਂ ਤੁਹਾਨੂੰ ਆਪਣੀ ਪਾਰਟੀ ਬਣਾਉਣ ਦੀ ਲੋੜ ਕੀ ਪਈ ਸੀ, ਜੇ ਆਪਾਂ ਉਹਨਾਂ ਦੀ ਮਦਦ ਕਰੀਏ ਤੇ ਪਿੱਛੇ ਕਰਕੇ ਦੇਖ ਲਿਆ ਬੀਜੇਪੀ ਨੂੰ ਜਿਹੜੀ ਵੋਟ ਪਈ ਸੀ ਉਹ ਕਾਂਗਰਸ ਨੂੰ ਹਰਾਉਣ ਵਾਸਤੇ ਪਈ ਸੀ। ਇੱਥੇ ਕੀ ਹੈ, ਪਹਿਲੀ ਪਾਰਟੀ ਤੋਂ ਨਾਰਾਜ਼ ਹੁੰਦੇ ਨੇ ਦੂਜੀ ਨੂੰ ਬਣਾ ਦਿੰਦੇ ਨੇ ਤੇ ਜਿਹੜੀ ਅਗਲੀ ਆਉਂਦੀ ਹੈ ਉਹ ਕੰਮ ਕਰਦੀ ਹੈ। ਜਿਵੇਂ ਇੱਕ ਬੰਦਾ ਸੀ ਉਹ ਜਿਹੜਾ ਮੁਸਲਮਾਨਾਂ ਦਾ ਮੁਰਦਾ ਮਰ ਜਾਂਦਾ ਸੀ ਉਹਦੀ ਕਬਰ ਪੱਟ ਲੈਂਦਾ ਸੀ ਤੇ ਰੁਪਈਆ ਕੱਢ ਲੈਂਦਾ ਸੀ, ਕਫਨ ਤਾਰ ਲੈਂਦਾ ਸੀ
ਤੇ ਜਦੋਂ ਉਹ ਮਰਿਆ ਉਹਦਾ ਜਿਹੜੇ ਉਤਲੇ ਮੁਰਦੇ ਸੀ ਧਰਮਰਾਜ ਕੋਲ ਗਿਆ ਉਹਨਾਂ ਨੇ ਬਹਿਸ਼ਕਾਰ ਕਰਤਾ ਤੇ ਉਹ ਰਾਤ ਨੂੰ ਆਪਣੇ ਮੁੰਡੇ ਦੇ ਸੁਪਨੇ ਚ ਆਇਆ ਬਈ ਤੂੰ ਮੈਨੂੰ ਬਚਾ ਸਕਦਾ ਉਹ ਕਹਿੰਦਾ ਤੂੰ ਉੱਥੇ ਬੈਠਾ ਮੈਂ ਕਿਵੇਂ ਬਚਾਵਾਂ ਕਹਿੰਦਾ ਤੂੰ ਉਸ ਤਰ੍ਹਾਂ ਹੀ ਕਬਰ ਪੱਟਿਆ ਕਰ ਕਫਨ ਤਾਰਿਆ ਕਰ ਮੂੰਹ ਚੋਂ ਰੁਪਈਆ ਕੱਢਿਆ ਕਰ ਤੇ ਨਾਲ ਉਹਦੇ ਮੂੰਹ ਚ ਕਿੱਲਾ ਹੋਰ ਠੋਕਿਆ ਕਰ ਤੇ ਜਦੋਂ ਉਹਨੇ ਕਿੱਲਾ ਠੋਕਣਾ ਸ਼ੁਰੂ ਕੀਤਾ ਉਹ ਬਾਅਦ ਜਦੋਂ ਉਹ ਅਗਲੇ ਮੁਰਦੇ ਧਰਮਰਾਜ ਕੋਲ ਗਏ ਉਹ ਕਹਿੰਦੇ ਯਾਰ ਪਹਿਲੇ ਨਾਲੋਂ ਇਹੀ ਠੀਕ ਸੀ ਅਗਲੇ ਨਾਲੋਂ ਪਹਿਲਾਂ ਠੀਕ ਸੀ ਪਰ ਬੀਜੇਪੀ ਕਿੰਨੀ ਠੀਕ ਹੈ ਡਬਲ ਇੰਜਨ ਸਰਕਾਰ ਬਣਾਉਣ ਦਾ ਦਾਅਵਾ ਕਰ ਰਹੇ ਕਹਿੰਦੇ ਪੰਜਾਬ ਤੇ ਸੈਂਟਰ ਦੇ ਵਿੱਚ ਇੱਕੋ ਸਰਕਾਰ ਹੋਵੇਗੀ ਤਾਂ ਕੰਮ ਚੰਗਾ ਹੋਵੇਗਾ ਰੁਲਦੂ ਸਿੰਘ ਮਾਨਸਾ ਜੀ ਤੁਸੀਂ ਇਹਦਾ ਜਵਾਬ ਦਿਵੋ ਕੀ ਲੱਗਦਾ ਬੀਜੇਪੀ ਨੂੰ ਫਿਰ ਸਪੋਰਟ ਕਰ ਦਿੰਦੇ ਕਹਿੰਦੇ ਡਬਲ ਇੰਜਨ ਸਰਕਾਰ ਬਣਾਉਣੀ ਆਪਾਂ ਜਿਹੜੀਆਂ ਪਹਿਲਾਂ ਪਾਰਟੀਆਂ ਸਰਕਾਰ ਸੱਤਾ ਰਹੀਆਂ ਸੈਂਟਰ 'ਚ ਜਿੰਨਾ ਨੁਕਸਾਨ ਉਹਨਾਂ ਨੇ 70 ਸਾਲ 'ਚ ਕੀਤਾ ਹੈ ਮੋਦੀ ਸਰਕਾਰ ਨੇ ਉਹਨਾਂ ਨੁਕਸਾਨ 7 ਸਾਲ 'ਚ ਕਰਤਾ ਤੇ ਡਬਲ ਇੰਜਨ ਨੂੰ ਤਾਂ ਕੁਛ ਨਹੀਂ ਕਰ ਸਕਦਾ ਜੇ ਡਬਲ ਇੰਜਨ ਦਾ ਤੇਲ ਹੀ ਮੁੱਕ ਜੇ ਉਹ ਗਾਹ ਕੀ ਕਰੂਗਾ ਕਹਿੰਦੇ ਢੀਂਡਸਾ ਸਾਹਿਬ ਨੇ ਬੀਜੇਪੀ ਨੂੰ ਤਾਂ ਹੀ ਸਪੋਰਟ ਕੀਤਾ ਹੈ ਤਾਂ ਹੀ ਉਹਨਾਂ ਦੀ ਪਾਰਟੀ ਦੇ ਨਾਲ ਚੱਲ ਕੇ ਰਲ ਗਏ ਨੇ ਕਿਉਂਕਿ ਉਹ ਕਹਿੰਦੇ ਆਪਾਂ ਕੰਮ ਵੀ ਕਾਫੀ ਕੀਤਾ ਹੈ ਮੋਦੀ ਜੀ ਨੇ ਕਿਸਾਨਾਂ ਦਾ ਭਲਾ ਕੀਤਾ ਰਾਜਨੀਤਿਕ ਬੰਦਿਆਂ ਦਾ ਕੋਈ ਧਰਮ ਨਹੀਂ ਕੋਈ ਦੇਣ ਨਹੀਂ ਪਤਾ ਹੀ ਨਹੀਂ ਕਿੱਥੇ ਰਲ ਜਾਣ ਜਾ ਕੇ ਮੈਂ ਸਤਿਕਾਰ ਕਰਦਾ ਲੀਡਰਾਂ ਦਾ ਸਾਡੇ ਲੀਡਰਾਂ ਦਾ ਮੈਂ ਸਤਿਕਾਰ ਕਰਦਾ ਕੋਈ ਇਹੋ ਜੀ ਗੱਲ ਨਹੀਂ ਪਰ ਕੋਈ ਧਰਮ ਦੇ ਹੀ ਨਹੀਂ ਹੁੰਦਾ ਉਹ ਸਾਰਾ ਕੁਝ ਤਿਆਗ ਕੇ ਉਹ ਕਿਸੇ ਨੇ ਕਿਹਾ ਤੇ ਕਹਿੰਦਾ ਬਾਪੂ ਮੈਨੂੰ ਰਾਜਨੀਤੀ ਸਿਖਾ ਦੇ ਕਹਿੰਦਾ ਚੜ ਕੋਠੇ ਤੇ ਕਹਿੰਦਾ ਮਾੜਾ ਜਿਹਾ ਹੋਰ ਗਾਹਾਂ ਆ ਜਾ ਕਹਿੰਦਾ ਮਾੜਾ ਜਿਹਾ ਹੋਰ ਗਾਹਾਂ ਆ ਜਾ ਕਹਿੰਦਾ ਕੋਠੇ ਛਾਲ ਮਾਰ ਜੋ ਡਿੱਗਾ ਉਹਦਾ ਗਿੱਟਾ ਟੁੱਟ ਕਹਿੰਦਾ ਬਾਪੂ ਇਹ ਕਹਿੰਦਾ ਇਹੀ ਤਾਂ ਕਹਿੰਦਾ ਰਾਜਨੀਤੀ ਹੈ ਇਹ ਤਾਂ ਨਾਲ ਦੇ ਗਿੱਟੇ ਤੋੜ ਦਿੰਦੇ ਨੇ ਕੋਈ ਫਰਕ ਨਹੀਂ ਪੈਂਦਾ ਹੁੰਦਾ ਮੇਰਾ ਕਹਿਣ ਦਾ ਮਤਲਬ ਜਿੰਨਾ ਨੁਕਸਾਨ 70 ਸਾਲ 'ਚ ਹੋਇਆ ਉਹਨਾਂ ਮੋਦੀ ਨੇ ਮਤਲਬ ਜੇ ਕਹਿ ਦਈਏ ਦੇਸ਼ ਦਾ ਸਮਝ ਲੈ 7 ਸਾਲ 'ਚ ਸੜਕਾਂ 'ਤੇ ਆ ਗਏ ਲੋਕ ਕੀ ਕਹਿ ਰਹੇ ਨੇ ਤੁਸੀਂ ਕਿਉਂ ਸਪੋਰਟ ਕੀਤਾ ਐਸੀ ਪਾਰਟੀ ਨੂੰ ਕਿਸਾਨ ਤਾਂ ਸਾਥ ਹੀ ਨਹੀਂ ਦੇ ਰਹੇ ਬੀਜੇਪੀ ਦਾ ਦੇਖੋ ਮੇਰੀ ਗੱਲ ਸੁਣੋ ਸਾਡਾ ਮਕਸਦ ਜਿਹੜੇ ਮੈਂ ਦੱਸਿਆ ਤੁਹਾਨੂੰ ਮਕਸਦ ਇਹ ਸੀ ਕਿ ਹੁਣ ਇਹ ਮੁੱਕ ਗਈ ਗੱਲ ਮੈਂ ਕੱਲ੍ਹ ਵੀ ਸਟੇਜ ਤੋਂ ਸ਼ਾਇਦ ਤੁਸੀਂ ਮੇਰੀ ਸੁਣੀ ਨਹੀਂ ਮੈਂ ਕਿਸਾਨਾਂ ਦੇ ਹੱਕ 'ਚ ਬੋਲਿਆ ਮੈਂ ਕਿਹਾ ਜਿਹੜੀਆਂ ਗੱਲਾਂ ਰਹਿ ਗਈਆਂ ਉਹ ਵੀ ਮੰਨੋ ਕਿਸਾਨਾਂ ਦੇ ਹੱਕ ਦੇ ਵਿੱਚ ਬੋਲਣ 'ਚ ਤੇ ਕਿਸਾਨਾਂ ਨੂੰ ਆਪਣੇ ਨਾਲ ਕਰਨ 'ਚ ਕਾਫੀ ਫਰਕ ਹੈ ਪੂਰੀ ਗੱਲ ਤਾਂ ਸੁਣੋ ਨਾ ਸਾਡਾ ਇੰਨਾ ਸਮਝੌਤਾ ਹੈ ਕਿ ਸਾਡਾ ਕੋਈ ਇੱਕ ਦੂਸਰੇ ਨਾਲ ਵਿੱਚ ਨਹੀਂ ਰਲੇ ਅਸੀਂ ਸਾਡਾ ਸਮਝੌਤਾ ਹੈ ਮਿਨੀਮਮ ਜਿਹੜਾ ਕਾਮਨ ਪ੍ਰੋਗਰਾਮ 'ਤੇ ਸਾਡੀ ਪਾਰਟੀ ਦਾ ਵੱਖਰਿਆ ਸਿਧਾਂਤ ਹੈ ਉਹਨਾਂ ਦੀ ਪਾਰਟੀ ਦਾ ਵੱਖਰਿਆ ਸਿਧਾਂਤ ਹੈ ਇਸ ਕਰਕੇ ਸਾਡਾ ਸਿਧਾਂਤਕ ਤੌਰ 'ਤੇ ਕੋਈ ਨਹੀਂ ਹੈ ਸਾਡਾ ਹੈ ਮਿਨੀਮਮ ਕਾਮਨ ਪ੍ਰੋਗਰਾਮ 'ਤੇ ਇਸ ਕਰਕੇ ਇਹ ਕਹੋ ਵੀ ਕਿ ਅਸੀਂ ਕੋਈ ਪਾਰਟੀ ਦੇ ਵਿੱਚ ਜੁਆਇਨ ਕਰ ਲਿਆ ਜਾਂ ਉਹਨਾਂ ਦੀਆਂ ਸਾਰੀਆਂ ਨੀਤੀਆਂ ਨਾਲ ਅਸੀਂ ਸਹਿਮਤ ਹਾਂ ਇਹ ਕਦੇ ਵੀ ਨਹੀਂ ਹੋਇਆ ਬਾਹਰੋਂ ਤਾਂ ਸਪੋਰਟ ਕਰ ਰਹੇ ਹੋ ਬਹੁਤ ਵੱਡੀ ਗੱਲ ਹੈ ਕਿਉਂਕਿ ਹਰ ਥਾਂ ਤੇ ਬੀਜੇਪੀ ਕੈਪਟਨ ਅਮਰਿੰਦਰ ਸਿੰਘ ਦੀ ਪਾਰਟੀ ਤੁਹਾਡਾ ਜ਼ਿਕਰ ਹੁੰਦਾ ਹੈ ਸੋ ਤੁਸੀਂ ਤਾਂ ਤਿੰਨਾਂ ਦੀ ਫੋਟੋ ਤੁਹਾਡੀ ਨਾਲ ਹੀ ਲੱਗਦੀ ਹੈ ਤੁਸੀਂ ਤਾਂ ਨਾਲ ਹੀ ਉਹਨਾਂ ਦੇ ਮੈਂ ਇਹ ਤਾਂ ਅਸੀਂ ਇਕੱਠੇ ਲੜ ਰਹੇ ਹਾਂ ਇਲੈਕਸ਼ਨ ਉਹ ਤਾਂ ਫੋਟੋ ਲੱਗਣੀ ਸੀ ਜਦੋਂ ਉਹ ਸਾਡੀ ਮਦਦ ਕਰ ਰਹੇ ਨੇ ਅਸੀਂ ਉਹਨਾਂ ਦੀ ਮਦਦ ਕਰ ਰਹੇ ਤੇ ਤੁਹਾਡਾ ਇਹ ਮਨ ਨਹੀਂ ਕੀਤਾ ਕਿ ਮੈਂ ਕਿਸਾਨਾਂ ਨੂੰ ਸਪੋਰਟ ਕਰਦਾ ਕਿਸਾਨਾਂ ਨੇ ਪਾਰਟੀ ਬਣਾਈ ਹੈ ਮੈਂ ਉਹਨਾਂ ਦੇ ਨਾਲ ਜਾ ਕੇ ਰਹਿਣ ਤਾਂ ਇਹਨਾਂ ਨਾਲ ਮੇਰੀ ਗੱਲ ਹੋ ਗਈ ਸੀ ਪਰ ਸਾਡੀ ਪੂਰੀ ਗੱਲ ਨਹੀਂ ਬਣ ਸਕੀ ਹੋਰ ਤਾਂ ਨਵੀਂ ਤਾਂ ਕਿਸਾਨਾਂ 'ਚ ਵੀ ਦੋ ਗਰੁੱਪ ਬਣ ਗਏ ਕੁਛ ਕਹਿੰਦੇ ਨਹੀਂ ਲੜਨਾ ਚਾਹੀਦਾ ਕੁਛ ਕਹਿੰਦੇ ਲੜਨਾ ਦੀ ਪਾਰਟੀ ਨਾਲ ਤੁਹਾਡੀ ਗੱਲ ਕਿਉਂ ਨਹੀਂ ਬਣ ਸਕੀ ਕੋਈ ਸੀਟਸ ਨੂੰ ਲੈ ਕੇ ਰੌਲਾ ਪਿਆ ਸੀ ਜਾਂ ਸੀਐਮ ਚਿਹਰੇ ਨੂੰ ਲੈ ਕੇ ਕਿਸ ਗੱਲ ਨੂੰ ਕੋਈ ਨਾ ਸਾਡਾ ਸੀਐਮ ਦੇ ਚਿਹਰੇ ਦਾ ਝਗੜਾ ਸੀ ਨਾ ਕੋਈ ਹੋਰ ਸੀ ਸਾਡੀ ਮੇਰੀ ਚਰੂਨੀ ਸਾਹਿਬ ਨਾਲ ਗੱਲ ਵੀ ਹੋਈ ਸੀ ਲੇਕਿਨ ਸਾਡੀ ਵਿੱਚੇ ਰਹਿ ਗਈ ਗੱਲ ਉਹ ਕਿਵੇਂ ਰਹਿ ਗਈ ਉਹ ਵੀ ਵੱਖਰੀ ਗੱਲ ਹੈ ਪੁੱਛਦੀ ਵਿੱਚੇ ਕਿਉਂ ਰਹਿ ਗਈ ਢੀਂਡਸਾ ਸਾਹਿਬ ਤੁਹਾਡੀ ਪਾਰਟੀ 'ਚ ਆ ਜਾਂਦੇ ਦੇਖੋ ਜੀ ਉਹੀ ਚੀਜ਼ ਹੈ ਨਾ ਵੀ ਨੀਤੀਆਂ ਦਾ ਜਿਹੜਾ ਹੈ ਉਹ ਫਰਕ ਹੋ ਜਾਂਦਾ ਹੈ ਜਿਹੜੇ ਰਸਤੇ ਕਹਿੰਦੇ ਮੈਂ ਬੀਜੇਪੀ ਦੇ ਨੀਤੀਆਂ ਦੇ ਨਾਲ ਵੀ ਨਹੀਂ ਆਇਆ ਨਹੀਂ ਕਿ ਆਪਾਂ ਨਾਲ ਰਲ ਕੇ ਚੱਲ ਰਹੇ ਆਪਾਂ ਬਾਹਰੋਂ ਸਪੋਰਟ ਕਰ ਰਹੇ ਉਹਨਾਂ ਨੂੰ ਨਹੀਂ ਚਲੋ ਤੇ ਜਿਹਨਾਂ ਨੇ ਸਮਝੌਤਾ ਕੀਤਾ ਉਹਨਾਂ ਨੂੰ ਪਤਾ ਹੋਣਾ ਕਿ ਵੀ ਕਿਹੜੀ ਸਰਤਾਂ 'ਤੇ ਕੀਤਾ ਹੈ ਕਿਹੜੇ ਉਸਤੇ ਕੀਤਾ ਹੈ ਪਰ ਨੀਤੀਆਂ ਦੇ ਉੱਤੇ ਡਿਪੈਂਡ ਕਰਦਾ ਜੇ ਅਸੀਂ ਰਵਾਇਤੀ ਪਾਰਟੀਆਂ ਨਾਲ ਸਮਝੌਤਾ ਕਰਦੇ ਜਿਵੇਂ ਪਹਿਲਾਂ ਆਮ ਆਦਮੀ ਪਾਰਟੀ ਦੇ ਨਾਲ ਕਰਨ ਲੱਗੇ ਸੀ SSM ਵਾਲੇ ਤੇ ਉਹ ਲੋਕ ਐਕਸੈਪਟ ਨਹੀਂ ਕਰਦੇ ਲੋਕਾਂ ਦੇ ਵਿੱਚ ਜਿਹੜਾ ਲੋਕ ਸਾਡੇ ਨਾਲ ਇਸ ਕਰਕੇ ਲੱਗੇ ਨੇ ਵੀ ਇਹ ਅੰਦੋਲਨਕਾਰੀ ਹੈ ਆਮ ਆਦਮੀ ਪਾਰਟੀ ਦੇ ਨਾਲ ਤਾਂ ਸੀਟਸ ਨੂੰ ਲੈ ਕੇ ਗੱਲ ਨਹੀਂ ਬਣੀ ਸੀ ਤੁਸੀਂ ਦੱਸਿਆ ਸੀ ਮੈਂ ਪਹਿਲਾਂ ਇਹ ਗੱਲ ਕਰਨਾ ਜਿਹੜਾ ਤੁਸੀਂ ਇੱਕ ਸਵਾਲ ਕਰਿਆ ਹੈ ਵੀ ਰਾਜਨੀਤਿਕ ਲੋਕ ਉੱਥੇ ਅੰਦੋਲਨ ਦੇ ਵਿੱਚ ਗਏ ਨੇ ਆਪਦੇ ਬੰਦੇ ਭੇਜੇ ਨੇ ਕਿ ਉਹਨਾਂ ਕੋਲ ਜ਼ਮੀਨ ਨਹੀਂ ਜਿਹੜੇ ਰਾਜਨੀਤਿਕ ਲੋਕ ਉੱਥੇ ਗਏ ਨੇ ਆਪਦੀ ਜ਼ਮੀਨ ਬਚਾਉਣ ਗਏ ਨੇ ਸਾਡੇ ਨਾਲ ਥੋੜ੍ਹੀ ਗਏ ਨੇਗੇ ਵੀ ਸਾਡੀ ਜ਼ਮੀਨ ਜਾਊਗੀ ਜੇ ਜ਼ਮੀਨ ਕੰਪਨੀਆਂ ਸਾਡੀ ਰੋਕਣਗੀਆਂ ਤਾਂ ਉਹ ਨੇਤਾ ਦੀ ਵੀ ਰੋਕਣਗੇ ਕਿਸੇ ਦੇ ਵੀ ਗਏ ਨੇ ਜ਼ਮੀਨ ਤੇ ਵੋਟ ਬੈਂਕ ਵੋਟ ਬੈਂਕ ਇੱਕ ਗੱਲ ਹੋਰ ਸੁਣ ਲਓ ਪਰ ਰਹੇ 26 ਤਿਕਰ ਨੇ 26 ਤਿਕਰ ਵੀ ਅੰਦੋਲਨ ਦੇ ਵਿੱਚ ਜੇ ਗੜਬੜ ਹੋ ਜੇ ਇਹ ਕਿਸਾਨ ਲੀਡਰ ਦਾ ਢੂਹਾ ਕੁੱਟਿਆ ਜਾਵੇ ਨਹੀਂ ਗਾਹ ਨੂੰ ਡਿੱਕਾ ਬਣਨਗੇ ਰਾਜਨੀਤੀ 'ਚ ਇਹ ਵੀ ਦਿਮਾਗ ਦੇ ਵਿੱਚ ਇਹ ਗੱਲ ਤੀ ਉਹਨਾਂ ਦੀ ਪੂਰੀ ਜੱਚ ਕੇ ਉਹ ਕਰਵਾ ਵੀ ਦਿੱਤਾ ਸੀ ਉਹ ਤਾਂ ਸਾਡੇ ਲੀਡਰ ਸਹਿਣੇ ਸੀਗੇ ਜਿਹਨੇ ਅੰਦੋਲਨ ਨੂੰ ਬਚਾ ਲਿਆ ਮੇਰਾ ਕਹਿਣ ਦਾ ਮਤਲਬ ਜੇ ਕੋਈ ਉੱਥੇ 90% ਲੋਕਾਂ ਨੇ ਅੰਦੋਲਨ 'ਚ ਹਿੱਸਾ ਪਾਇਆ ਉਹ ਆਪਦੇ ਮਾਰੇ ਲੋਕ ਗਏ ਦੁਕਾਨਦਾਰ ਗਏ ਨੇ ਆੜ੍ਹਤੀ ਗਏ ਨੇ ਜੇ ਕੋਈ ਵੱਡਾ ਕਿਸਾਨ ਲੀਡਰ ਕੋਈ ਸਿਆਸੀ ਲੀਡਰ ਉਹਦੇ ਕੋਲ ਜ਼ਮੀਨ ਹੈ
हजार किला 500 किला जे कह जी बादल कहे मेरे बंदे गए ने उदे कोल तां सारिआं नूं ज्यादा जमीन आ जमीन बचाउण दा मारा गया साडे मारा थोड़ी गया साडे कोल 5-5 10-10 किले जमीन ने उल्टा तां असीं उहनां दी नाल बचा ली भी उहनां दी जमीन ना चली जावे साडे ते किसे दा साम नहीं जाण दा मतलब ਤੁਸੀਂ ਮਾਨਸਾ ਚ ਤੁਹਾਨੂੰ ਲੱਗਦਾ ਹੈ ਕਿ ਕਿਸਾਨਾਂ ਨੇ ਠੀਕ ਕੀਤਾ ਲੀਡਰਾਂ ਨੇ ਕਿ ਆਪਣੀ ਪਾਰਟੀ ਬਣਾ ਲਈਏ ਕਿਉਂਕਿ ਕਿਸਾਨਾਂ ਦੀ ਪਾਰਟੀ ਦੀ ਇੱਕ ਚਰਚਾ ਜ਼ਰੂਰ ਹੋ ਰਹੀ ਹੈ ਪਰ ਕਹਿੰਦੇ ਮੁਕਾਬਲੇ ਚ ਨਹੀਂ ਹੈ ਕਿਸਾਨਾਂ ਦੀ ਪਾਰਟੀ ਕੁਝ ਲੋਕ ਖਫਾ ਵੀ ਨੇ ਕਿ ਮੋਰਚੇ ਨੂੰ ਸਿਆਸੀ ਰੰਗਤ ਕਿਉਂ ਦੇ ਦਿੱਤੀ ਦੇਖੋ ਸੋਚਿਆ ਚੰਗਾ ਸੀਗਾ ਪਰ ਜਦੋਂ ਰਾਜਨੀਤੀ ਚ ਬੰਦਾ ਆਉਂਦਾ ਉਦੋਂ ਪਤਾ ਲੱਗਦਾ ਹੈ ਤੁਹਾਨੂੰ ਇਹ ਪਤਾ ਹੈ ਵੀ ਜੱਤੂ ਕੌਣ ਮੈਂ ਮਾਨਸਾ ਹਲਕੇ ਦੀ ਗੱਲ ਕਰਦਾ 15 ਕਰੋੜ ਤੋਂ ਲੈ ਕੇ 10 ਕਰੋੜ ਰੁਪਇਆ ਲੱਗੂਗਾ ਜਿਹੜਾ 15 ਕਰੋੜ ਰੁਪਇਆ ਲਾ ਗਿਆ ਤੇ ਵੋਟਾਂ ਖਰੀਦ ਗਿਆ ਉਹ ਜਿੱਤੂਗਾ ਅਸੀਂ ਕਿਸਾਨ ਲੀਡਰ ਕਿਹਨੇ ਸਾਡੇ ਕੋਲ ਪੈਸੇ ਲਾਉਣੋ ਅਸੀਂ ਵੋਟਾਂ ਖਰੀਦ ਲਾਂਗੇ ਮੇਰਾ ਖਿਆਲ ਹੈ ਵੀ ਮਾਨਸਾ ਚ ਕੌਣ ਲਾ ਰਿਹਾ ਪੈਸੇ ਸਾਰੀ ਲਾ ਰਹੇ ਨੇ ਸਾਰੀ ਲਾ ਰਹੇ ਜੋਰ ਪੂਰੇ ਜੋਰ ਨਾਲ ਲਾ ਰਹੇ ਨੇਗੇ ਮਤਲਬ ਬਿਲਕੁਲ ਤੁਸੀਂ ਤੁਹਾਡੀ ਪਾਰਟੀ ਨੇ ਵਿਥਡਰਾ ਕਰ ਲਿਆ ਮਾਨਸਾ ਤੋਂ ਤੁਹਾਡੇ ਉਮੀਦਵਾਰ ਕਿਉਂ ਨਹੀਂ ਮੈਦਾਨ ਚ ਹਾਂ ਮੇਰੀ ਪੰਜਾਬ ਕਿਸਾਨ ਯੂਨੀਵਰਸਿਟੀ ਇੱਕ ਸੀਟ ਟਿਕਟ ਮਿਲੀ ਸੀ ਮੈਨੂੰ ਮੇਰਾ ਜਨਸਕਤਾ ਲੜ ਰਹੀ ਸੀ ਮੈਨੂੰ ਇਹ ਰਾਜਨੀਤੀ ਬਹੁਤ ਹੀ ਠੀਕ ਨਹੀਂ ਲੱਗੀ ਵੀ ਇਹ ਭ੍ਰਿਸ਼ਟਾਚਾਰ ਪਹਿਲਾਂ ਬੰਦਾ ਪੈਸੇ ਲਾਊਗਾ ਫਿਰ ਬੰਦਾ ਪੈਸੇ ਕਮਾਊਗਾ ਫਿਰ ਲੋਕਾਂ ਤੋਂ ਗਾਲਾਂ ਲਊਗਾ ਮੈਨੂੰ ਇਹ ਠੀਕ ਲੱਗੀ ਮੈਂ ਉਹਦਾ ਕੈਂਡੀਡੇਟ ਵਾਪਸ ਲੈ ਲਿਆ ਚੜੂਨੀ ਸਾਹਿਬ ਕੀ ਕਹਿ ਰਹੇ ਨੇ ਤੁਹਾਡੇ ਆਪਣੇ ਸਾਥੀ ਵਿਥਡਰਾ ਕਰ ਗਏ ਨੇ ਉਹ ਕਹਿੰਦੇ ਭ੍ਰਿਸ਼ਟਾਚਾਰ ਪਹਿਲਾਂ ਪੈਸੇ ਲਾਓ ਫਿਰ ਪੈਸੇ ਕਮਾਓ ਬਾਕੀ ਕਿਸਾਨ ਲੀਡਰ ਵੀ ਇਹੀ ਕਰ ਰਹੇ ਨੇ ਇਹੀ ਸਟ੍ਰੈਟੇਜੀ ਤੇ ਚੱਲ ਰਹੇ ਨੇ ਇਹਨਾਂ ਨੂੰ ਪੁੱਛੋ ਸਾਡੀ ਪਾਰਟੀ ਦਾ ਸੰਯੁਕਤ ਸੰਘਰਸ਼ ਪਾਰਟੀ ਹੈ ਅਸੀਂ ਤੇ ਸਾਨੂੰ ਤਾਂ ਸਿੱਟਾ ਇਹਨਾਂ ਨੇ ਮਰਮਰਾ ਕੇ ਦੱਸ ਦਿੱਤੀਆਂ ਨੇ ਅਸੀਂ ਤਾਂ ਦੱਸ ਤੇ ਲੜ ਰਹੇ ਆ ਤੇ ਕਿੰਨੇ ਕੁ ਪੈਸੇ ਲੱਗ ਰਹੇ ਨੇ 10 ਸੀਟਾਂ ਤੇ ਦੇਖੋ ਅਸੀਂ ਤੋਪ ਵਾਲੇ ਦੇ ਨਾਲ ਕਾਠ ਦੀ ਤਲਵਾਰ ਲੈ ਕੇ ਲੜ ਰਹੇ ਆ ਪਰ ਹੌਸਲੇ ਬੁਲੰਦ ਨੇ ਆਖਰੀ ਸਾਹ ਤੱਕ ਲੜਾਂਗੇ ਤੇ ਜਿੱਤਾਂਗੇ ਵੀ ਕਿਉਂਕਿ ਪਬਲਿਕ ਨਾਲ ਹੈ ਵੋਟ ਪੈਸੇ ਆਪਾਂ ਬਦਲਣਾ ਕੀ ਚਾਹ ਰਹੇ ਆ ਹੁਣ ਨੋਟਾਂ ਵਾਲਿਆਂ ਦਾ ਰਾਜ ਹੈ ਤੇ ਵੋਟਾਂ ਵਾਲਿਆਂ ਦਾ ਰਾਜ ਹੋਣਾ ਚਾਹੀਦਾ ਅਸੀਂ ਸਮਝਾ ਇਹ ਰਹੇ ਆ ਕਿ ਕਿਸਾਨੋ ਤੁਹਾਡੀ 80 ਲੱਖ ਵੋਟ ਹੈ ਪੰਜਾਬ ਦੇ ਵਿੱਚ 59 ਲੱਖ ਵੋਟ ਨਾਲ ਪਿਛਲੀ ਸਰਕਾਰ ਬਣੀ ਹੋਈ ਹੈ 50 ਲੱਖ ਤੋਂ ਜ਼ਿਆਦਾ ਵੋਟ ਤੁਹਾਡੇ ਮਜ਼ਦੂਰਾਂ ਦੀ ਨਾਲ ਹੈ ਉਹ ਮਜ਼ਦੂਰ ਤੁਸੀਂ ਦੋ ਵਾਰੀ ਸਰਕਾਰ ਬਣਾ ਸਕਦੇ ਹੋ ਤੁਸੀਂ ਇਹਨਾਂ ਰਵਾਇਤੀ ਪਾਰਟੀਆਂ ਜਿਹੜੇ ਅੱਜ ਤੱਕ ਦੀ ਜਿਹੜੀ ਦੋਸ਼ੀਆਂ ਹੈ ਪੰਜਾਬ ਨੂੰ ਲੁੱਟਣ ਦੀ ਦੇਸ਼ ਨੂੰ ਲੁੱਟਣ ਦੀ ਉਹਨਾਂ ਦੀ ਬਜਾਏ ਤੁਸੀਂ ਅੰਦੋਲਨਕਾਰੀਆਂ ਨੂੰ ਇਸ ਵਾਰੀ ਅੱਗੇ ਲਿਆਓ ਜੇ ਅੰਦੋਲਨਕਾਰੀਆਂ ਨੂੰ ਅੱਗੇ ਲਿਆਓਗੇ ਤੇ ਕਾਨੂੰਨ ਤੁਹਾਡੇ ਪੱਖ ਦੇ ਬਣਨਗੇ ਤੇ ਜੇ ਪੂੰਜੀਪਤੀਆਂ ਨੂੰ ਅੱਗੇ ਲਿਆਓਗੇ ਤੇ ਫਿਰ ਪੂੰਜੀਪਤੀਆਂ ਦੇ ਪੱਖ ਦੇ ਬਣਨਗੇ ਇਹੋ ਹੀ ਸਮਝਾਉਣ ਵਾਸਤੇ ਹੀ ਗਰਾਉਂਡ ਤੇ ਲੋਕ ਸਮਝ ਰਹੇ ਨੇ ਕਿਉਂਕਿ ਅਸੀਂ ਵੀ ਪੰਜਾਬ 'ਚ ਗਏ ਆ ਕਿਸਾਨਾਂ ਦੀ ਪਾਰਟੀ ਮੁਕਾਬਲੇ 'ਚ ਦਿਖ ਨਹੀਂ ਰਹੀ ਹੈ ਕਿਤੇ ਨਹੀਂ ਉਹ ਗਲਤ ਹੈ ਅਸੀਂ ਪਤਾ ਕਿਉਂ ਨਹੀਂ ਦਿਖ ਰਹੀ ਉਹ ਜਿਵੇਂ ਦਰੁੱਦੂ ਜੀ ਕਹਿ ਰਹੇ ਨੇ ਪੈਸੇ ਵੰਡ ਰਹੇ ਨੇ ਅਸੀਂ ਲੋਕਾਂ ਨੂੰ ਇਹ ਸਮਝਾ ਰਹੇ ਆ ਪੈਸੇ ਤੇ ਲੈ ਲਿਓ ਇਹਨਾਂ ਤੋਂ ਉਹ ਆਮ ਆਦਮੀ ਪਾਰਟੀ ਵਾਲੀ ਗੱਲ ਕਰ ਰਹੇ ਹੋ ਤੁਸੀਂ ਉਹੀ ਸਹੀ ਪੈਸੇ ਤੇ ਲੈ ਲਿਓ ਉਹ ਦਾਰੂ ਵੀ ਵੰਡਦੇ ਨੇ ਦਾਰੂ ਵੀ ਲੈ ਲਿਓ ਤੁਸੀਂ ਆਪਣਾ ਮਨੋਰੰਜਨ ਕਰੋ ਪੂਰਾ ਵੋਟ ਦੇ ਅੰਦਰ ਜਾ ਕੇ ਦੇਣੀ ਇਹ ਤੁਹਾਨੂੰ ਧੋਖਾ ਦਿੰਦੇ ਤੁਸੀਂ ਨਹੀਂ ਇਹਨਾਂ ਨੂੰ ਧੋਖਾ ਦੇ ਸਕਦੇ ਇਹ ਤੁਹਾਨੂੰ ਹਰ ਵਾਰੀ ਧੋਖਾ ਦਿੰਦੇ ਨੇ ਉਹ ਤੁਸੀਂ ਇੱਕ ਵਾਰੀ ਰਗੜਾ ਲਾ ਦਿਓ ਇਹਨਾਂ ਦਾ ਪੈਸੇ ਵੀ ਲਓ ਵੋਟ ਵੀ ਨਾ ਪਾਓ ਲੱਗ ਰਿਹਾ ਕਿਸਾਨਾਂ ਦੀ ਸਰਕਾਰ ਬਣ ਰਹੀ ਹੈ ਕਿਸਾਨ ਜਿੱਤਣਗੇ ਜਿਵੇਂ ਚੜੂਨੀ ਜੀ ਬੜੇ ਜੋਸ਼ ਦੇ ਨਾਲ ਕਹਿ ਰਹੇ ਨੇ ਦੇਖੋ ਮੇਰੀ ਗੱਲ ਸੁਣੋ ਜਿਹੜਾ ਬੰਦਾ ਲੜਦਾ ਜਿਹੜੀ ਪਾਰਟੀ ਲੜਦੀ ਹੈ ਉਹ ਸਰਕਾਰ ਬਣਾਉਣ ਲਈ ਲੜਦੀ ਹੈ ਜਾਂ ਸਰਕਾਰ ਦਾ ਹਿੱਸਾ ਬਣਨ ਲਈ ਲੜਦੀ ਹੈ ਕੁਦਰਤੀ ਹੈ ਇਹਨਾਂ ਦਾ ਵੀ ਇਹ ਤਾਂ ਹੀ ਲੜ ਰਹੇ ਨੇ ਨਾ ਵੀ ਇਹਨਾਂ ਦੀ ਸਰਕਾਰ 'ਚ ਹਿੱਸਾ ਹੋਵੇ ਜਾਂ ਆਪਦੀ ਸਰਕਾਰ ਬਣੇ ਇਹ ਤਾਂ ਹਰੇਕ ਪਾਰਟੀ ਨੇ ਇਹ ਸੋਚਣਾ ਜਿਹੜੀ ਪਾਰਟੀ ਮੈਦਾਨ 'ਚ ਆਈ ਹੈ ਉਹਨੇ ਹਮੇਸ਼ਾ ਸਰਕਾਰ ਬਣਾਉਣ ਵਿੱਚ ਜਾਂ ਸਰਕਾਰ 'ਚ ਹਿੱਸੇਦਾਰ ਬਣਨ ਲਈ ਉਹਨਾਂ ਦੀ ਲੜਾਈ ਹੁੰਦੀ ਹੈ ਇਹ ਸਮਝਾਓ ਕਿ ਕੈਪਟਨ ਅਮਰਿੰਦਰ ਸਿੰਘ ਦਾ ਤੁਸੀਂ ਕਿਵੇਂ ਸਮਝੌਤਾ ਕਰ ਲਿਆ ਅਕਾਲੀ ਦਲ 'ਚ ਰਹਿ ਕੇ ਤੁਸੀਂ ਕੋਸਦੇ ਰਹੇ ਕੈਪਟਨ ਨੇ ਕੰਮ ਨਹੀਂ ਕੀਤਾ ਸੋ ਤੁਹਾਨੂੰ ਨਹੀਂ ਲੱਗਦਾ ਨੁਕਸਾਨ ਹੋਵੇਗਾ ਪੌਣੇ 5 ਸਾਲ ਜਿਹੜਾ ਕਾਂਗਰਸ ਹੀ ਕਹੀ ਜਾ ਰਹੀ ਹੈ ਕਿ ਪੌਣੇ 5 ਸਾਲ ਅਸੀਂ ਕੰਮ ਨਹੀਂ ਕੀਤਾ 111 ਦਿਨਾਂ 'ਚ ਅਸੀਂ ਕਰਕੇ ਵਿਖਾਇਆ ਚੰਨੀ ਦੇ ਆਉਣ ਦੇ ਨਾਲ ਸੋ ਤੁਹਾਨੂੰ ਲੱਗਦਾ ਗਲਤੀ ਹੋ ਗਈ ਐਂਟੀ ਇਨਕਮ ਪੈਂਸੀ ਜਿਹੜੀ ਕੈਪਟਨ ਦੀ ਹੈ ਉਹ ਤੁਹਾਡੇ ਪੱਲੇ ਪੈ ਜਾਏਗੀ ਨਹੀਂ ਪਰ ਹੁਣ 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 ਹੀ ਕਹਿਣ ਲੱਗੇ ਨਾ ਕਾਂਗਰਸ ਵਾਲੇ ਜਦੋਂ ਕਾਂਗਰਸ ਦਾ ਚੀਫ ਮਿਨਿਸਟਰ ਸੀ ਉਦੋਂ ਤਾਂ ਕਿਸੇ ਨੇ ਕਿਹਾ ਗੱਲ ਛੱਡੋ ਪਰ ਤੁਹਾਨੂੰ ਲੱਗਦਾ ਕਿ ਕੈਪਟਨ ਸਾਹਿਬ ਨੇ ਕੰਮ ਕੀਤਾ ਹੈ ਸਾਡੇ ਨਾਲ ਮੈਂ ਨਹੀਂ ਕਹਿੰਦਾ ਮੈਂ ਇੱਕੋ ਗੱਲ ਕਹਿ ਸਕਿਆ ਵੀ ਸਾਡਾ ਗੱਠਜੋੜ ਹੈ ਸਾਡੀ ਕੋਈ ਪਾਰਟੀ ਨਾਲ ਇੱਕ ਦੂਸਰੇ ਨਾਲ ਮਿਲਾਪ ਨਹੀਂ ਹੈ ਪਰ ਗੱਠਜੋੜ ਹੈ ਤੁਸੀਂ ਕੈਪਟਨ ਅਮਰਿੰਦਰ ਸਿੰਘ ਲਈ ਵੀ ਤਾਂ ਕੈਂਪੇਨ ਕਰ ਰਹੇ ਹੋ ਨਾ ਗੱਠਜੋੜ ਤਿੰਨਾਂ ਪਾਰਟੀਆਂ ਲਈ ਤੁਸੀਂ ਪ੍ਰਚਾਰ ਕਰ ਰਹੇ ਹੋ ਕਿ ਡਬਲ ਇੰਜਨ ਸਰਕਾਰ ਬਣਾਉਣੀ ਹੈ ਇਹੀ ਤਾਂ ਤੁਹਾਡਾ ਨਾਰਾ ਹੈ ਸੋ ਤੁਹਾਨੂੰ ਨਹੀਂ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਐਂਟੀ ਇਨਕਮ ਪੈਂਸੀ ਹੈ ਉਹ ਬੀਜੇਪੀ ਤੇ ਤੁਹਾਡੀ ਪਾਰਟੀ ਆਪਣੇ ਪੱਲੇ ਪਾਲੇਗੀ ਦੇਖੋ ਇਹ ਜਦੋਂ ਕਿਸੇ ਦੇ ਗੁਣ ਔਗਣ ਨੇ ਉਹ ਨਾਲ ਚੱਲਣੇ ਪੈਂਦੇ ਆ ਕਿੰਨੇ ਕੁ ਗੁਣ ਨੇ ਤੇ ਕਿੰਨੇ ਕੁ ਔਗਣ ਇਹ ਕਿਵੇਂ ਕਹਦੇ ਹੁਣ ਇਹ ਤਾਂ ਲੋਕਾਂ ਨੇ ਦੱਸਣਾ ਵੀ ਕੌਣ ਕਿਹਦੇ ਚ ਗੁਣ ਕਿੰਨੇ ਕਿੰਨੇ ਕੁ ਔਗਣ ਕਿਹਦੇ ਚ ਤੁਹਾਡਾ ਇੰਨਾ ਵੱਡਾ ਸਿਆਸੀ ਤਜਰਬਾ ਕਿਹੜੇ ਤੁਹਾਨੂੰ ਗੁਣ ਹੋਵੇ ਮੈਂ ਇੱਥੇ ਟੀਵੀ ਤੇ ਤੁਹਾਡੇ ਨਹੀਂ ਕਹਿਣਾ ਚਾਹੁੰਦਾ ਕੁਝ ਵੀ ਬੰਦ ਕਮਰੇ ਚ ਸਮਝਾਉਂਦੇ ਹੋ ਨਹੀਂ ਮੈਂ ਇਹ ਤਾਂ ਹੁਣ ਲੋਕਾਂ ਨੇ ਫੈਸਲਾ ਕਰਨਾ ਮੈਂ ਥੋੜਾ ਫੈਸਲਾ ਕਰਨਾ ਮੇਰੇ ਕਹਿਣ ਨਾਲ ਤਾਂ ਕੁਝ ਨਹੀਂ ਬਣੇਗਾ ਤੁਸੀਂ ਦੱਸੋ ਲੱਗ ਰਿਹਾ ਡਬਲ ਇੰਜਨ ਸਰਕਾਰ ਬਣ ਰਹੀ ਹੈ ਪੰਜਾਬ ਚ ਲੋਕ ਮੌਕਾ ਦੇਣਗੇ ਇਹ ਤਰ੍ਹਾਂ ਜੀ ਫੇਲ ਹੋਏ ਇੰਜਨ ਭਾਵੇਂ ਤਿੰਨ ਲਾ ਦਿਓ
ਕੀ ਫਰਕ ਪੈਂਦਾ ਹੈ, ਚੰਗੀ ਤਾਕਤ ਵਾਲਾ ਇੰਜਨ ਤੋਂ ਇੱਕੋ ਹੀ ਬਥੇਰਾ ਹੁੰਦਾ ਹੈ। ਤੇ ਇਹਨਾਂ ਦਾ ਸਮਝੌਤਾ ਹੈ, ਇਹਨਾਂ ਨੇ ਆਪ ਪਤਾ ਹੋਣਾ ਵੀ ਕਿਹੜਾ ਕਿਹੜੇ ਕਿਹੜੇ ਸ਼ਰਤਾਂ ਤੇ ਜਾਂ ਕਿਹੜਾ ਕਿਹੜਾ ਮਿਨੀਮਮ ਏਜੰਡੇ ਤੇ ਇਹਨਾਂ ਨੇ ਸਮਝੌਤਾ ਕੀਤਾ। ਬਾਕੀ ਰਾਜਨੀਤੀ ਹੈ, ਰਾਜਨੀਤੀ ਦੇ ਵਿੱਚ ਤੇ ਜਿਹੜਾ ਹੈ ਉਹ ਕੋਈ ਦੁਸ਼ਮਣ ਨਹੀਂ ਹੁੰਦਾ, ਕੋਈ ਮਿੱਤਰ ਨਹੀਂ ਹੁੰਦਾ, ਕਿਹੜਾ ਕਿਹਦੇ ਨਾਲ ਕਦੋਂ ਸਮਝੌਤਾ ਹੋ ਜਾਏ ਨਹੀਂ ਪਤਾ। ਕਈ ਵਾਰੀ ਪਹਿਲਾਂ ਵਿਰੋਧੀ ਹੁੰਦੇ, ਬਾਅਦ ਚ ਇਕੱਠੇ ਹੋ ਜਾਂਦੇ। ਤੁਸੀਂ ਮਾਨਸਾ ਜੀ ਤੁਸੀਂ ਪ੍ਰਚਾਰ ਕਰੋਗੇ ਹੁਣ ਆਪਣੀ ਪਾਰਟੀ ਦੇ ਲਈ? ਇਹ ਪ੍ਰਚਾਰ ਦੀ ਗੱਲ ਇੱਕ ਹੈਗੀ, ਮੈਂ ਇੱਕ ਜ਼ਰੂਰ ਕਹਿਣਾ, ਪਿੰਡ 'ਚ ਕੋਈ ਮਾੜਾ ਬੰਦਾ ਹੋਵੇ, ਸਮਗਲਰੀ ਕਰਦਾ ਹੋਵੇ ਜਾਂ ਕਾਤਲ ਹੋਵੇ, ਉਹਦੇ ਨਾਲ ਭਲਾ ਮਨਸ ਬੰਦਾ ਤੁਰੇ ਤਾਂ ਉਹਦੀ ਵੀ ਬਦਨਾਮੀ ਹੋ ਜਾਂਦੀ ਹੈ। ਲਖਮੀਰਪੁਰ ਦੇ ਯੂਪੀ ਦੇ ਵਿੱਚ ਮਤਲਬ ਭਾਰਤੀ ਜਨਤਾ ਪਾਰਟੀ ਦੇ ਇੱਕ ਮੰਤਰੀ ਨੇ, ਇੱਕ ਮੰਤਰੀ ਦੇ ਮੁੰਡੇ ਨੇ ਕਹਿ ਦਈਏ, ਦਿਨ ਦਿਹਾੜੇ ਸਾਡੇ 4 ਕਿਸਾਨ ਸ਼ਹੀਦ ਕੀਤੇ ਨੇ, ਇੱਕ ਪੱਤਰਕਾਰ ਸ਼ਹੀਦ ਕੀਤਾ, ਜੇ 700 ਕਿਸਾਨ ਸਾਡੇ ਸ਼ਹੀਦ ਹੋ ਗਿਆ ਗਾ, ਕਿਹਦੀ ਕੌਣ ਜ਼ਿੰਮੇਦਾਰ ਆ ਉਹਦਾ, ਕੌਣ ਕਾਤਲ ਆ? ਅਸੀਂ ਤਾਂ ਭਾਰਤੀ ਜਨਤਾ ਪਾਰਟੀ ਨੂੰ ਕਹਾਂਗੇ ਨਾ। ਹੁਣ ਜਿਹੜਾ ਭਾਰਤੀ ਜਨਤਾ ਪਾਰਟੀ ਨਾਲ ਭਲਾ ਮਾਨਸ ਬੰਦਾ ਕੋਈ ਜਾ ਕੇ ਆੜੀ ਪਾਊਗਾ, ਮੈਂ ਤਾਂ ਕਹਿੰਦਾ ਬਦਨਾਮੀ ਘੱਟੂਗਾ, ਹੋਰ ਤਾਂ ਕੁਝ ਉਹਦੇ ਪੱਲੇ ਪੈਂਦਾ ਨਹੀਂ ਕੁਝ ਮੇਰੇ ਹਿਸਾਬ ਮੁਤਾਬਕ, ਜੋ ਸਾਡਾ ਐਡਾ ਵੱਡਾ ਨੁਕਸਾਨ ਕਰਿਆ ਗਿਆ। ਮੈਂ ਕਿਸਾਨਾਂ ਦੀ ਪਾਰਟੀ ਲਈ ਹੀ ਪ੍ਰਚਾਰ ਕਰੋਗੇ? ਮੈਂ ਜ਼ਰੂਰ ਕਰ ਲਿਆ ਫੈਸਲਾ ਵੀ ਮੈਂ ਹੁਣ ਬਾਹਲਾ ਬਾਹਰ ਅੰਦਰ ਨਹੀਂ ਜਾਊਂਗਾ। ਮੈਂ ਜਿਵੇਂ ਕੱਲ੍ਹ ਵੀ ਅਰਥੀਆਂ ਸਾੜੀਆਂ ਨੇ, ਅੱਜ ਮੇਰੇ ਵਰਕਰ ਲੱਗੇ ਹੋਏ ਨੇ, ਕੱਲ੍ਹ ਨੂੰ ਫਿਰ ਸਾੜਾਂਗੇ ਤਹਿਸੀਲ ਪੱਧਰ ਤੇ, ਇੱਧਰ ਲੱਗੇ ਹੋਇਆ ਮੈਂ। ਪੋਲਿਟਿਕਸ ਤੋਂ ਤੁਸੀਂ ਇੰਨੀ ਛੇਤੀ ਤੌਬਾ ਕਰ ਲਈ, ਅੱਗੇ ਤੁਸੀਂ ਕਹਿੰਦੇ ਸੀ ਜੋ ਰਾਜੇਵਾਲ ਸਾਹਿਬ ਕਹਿਣਗੇ, ਜੋ ਸਾਡੇ ਪ੍ਰਧਾਨ ਸਾਹਿਬ ਕਹਿਣਗੇ ਉਸ ਮੁਤਾਬਕ ਹੀ ਚੱਲਾਂਗੇ, ਐਸਾ ਕੀ ਹੋਇਆ ਹੁਣ ਰਾਜੇਵਾਲ ਸਾਹਿਬ ਤੋਂ ਵੀ ਤੁਹਾਡਾ ਮੋਹ ਭੰਗ ਹੋ ਗਿਆ? ਨਹੀਂ ਨਹੀਂ ਕੋਈ ਭੰਗ ਨਹੀਂ ਹੋਇਆ, ਅਸੀਂ ਸੰਘਰਸ਼ ਇਕੱਠੇ ਲੜਾਂਗੇ, ਉਹ ਸਾਡੇ ਨੇਤਾ ਨੇ। ਪਰ ਪੋਲਿਟਿਕਸ ਨਹੀਂ, ਪੋਲਿਟਿਕਸ ਪਰ ਉਹਨਾਂ ਦਾ ਸਾਥ ਨਹੀਂ ਦੋਗੇ ਤੁਸੀਂ? ਮੈਂ ਸਾਥ ਦਿੰਦਾ, ਸਾਥ ਦੇਣਗੇ, ਜੇ ਮੈਨੂੰ ਕਹਿਣਗੇ ਮੈਂ ਬਗ ਵੀ ਜਾਊਂਗਾ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਜੋ ਵੀ ਕਿਤੇ ਡਿਊਟੀ ਲਾਉਣਗੇ ਮੇਰਾ ਕੋਈ ਇੰਨਾ ਹੋਣਾ, ਸਾਡਾ ਚੁਡੂਨੀ ਸਾਹਿਬ ਪੂਰਾ ਪਿਆਰ ਹੈ, ਸਾਡਾ ਸੰਘਰਸ਼ ਦੇ ਵਿੱਚ ਰਹੇ ਹਾਂ ਅਸੀਂ, ਘੱਟੋ ਘੱਟ ਸਾਲ ਅੰਦੋਲਨ ਲੜ ਕੇ ਆਏ ਹਾਂ, ਅੰਦਰ ਅਸੀਂ ਮਰਜ਼ੀ ਜਿੰਨੀ ਬਹਿਸ ਕਰ ਲੈਂਦੇ, ਬਾਹਰ ਅਸੀਂ ਜੱਫੀਆਂ ਪਾ ਕੇ ਨਿਕਲਦੇ ਸੀਗੇ, ਸਾਡਾ ਹੁਣ ਵੀ ਉਨਾ ਹੀ ਪਿਆਰ ਹੈਗਾ। ਠੀਕ ਹੈ, ਮੇਰਾ ਆਪਦਾ ਮਨ ਬਣ ਗਿਆ ਵੀ ਆਪਦਾ ਕੈਂਡੀਡੇਟ ਪਿੱਛੇ ਕੱਲ੍ਹ, ਮੈਂ ਇਸੇ ਤੋਂ ਦੇਖਿਆ ਵੀ ਜਿਹੜਾ ਵੱਡੀ ਦੁੱਖ ਦੀ ਗੱਲ ਹੈ ਵੀ 700 ਕਿਸਾਨ ਸ਼ਹੀਦ ਹੋਣਾ, ਜੀਪ ਦਿਨੇ ਦਿਹਾੜੇ ਚੜਾ ਦੇਣੀ ਤੇ ਉਹਦੀ ਮੁੜ ਕੇ ਜਮਾਨਤ ਕਰ ਦੇਣੀ, ਇਦੋਂ ਮਾੜਾ ਕੀ ਹੋਊਗਾ? ਸਿੱਖ ਸੰਬੰਧੀ ਅੰਦਰ ਬੈਠੇ ਨੇਗੇ, ਉਹਨਾਂ ਨੂੰ ਕਿਸੇ ਨੂੰ ਪਰੋਲ ਨਹੀਂ ਮਿਲਦੀ, ਉਹ ਜਿਹੜੇ ਅੰਦਰ ਬੈਠੇ ਨੇ ਸਿੱਖ ਮੁਸਲਮਾਨ ਕੋਈ ਲੜਨ ਵਾਲੇ ਲੋਕ ਬੈਠੇ, ਹਿੰਦੂ ਬੈਠੇ ਨੇ, ਉਹਨਾਂ ਨੂੰ ਕਿਸੇ ਨੂੰ ਜਮਾਨਤ ਨਹੀਂ ਮਿਲਦੀ, ਮਤਲਬ ਇਹਨਾਂ ਨੂੰ ਜਮਾਨਤ ਵੀ ਮਿਲ ਗਈ ਤੇ ਕਿਸੇ ਨੂੰ ਪਰੋਲੋ ਵੀ ਮਿਲ ਗਈ, ਕਿੱਡੀ ਮਾੜੀ ਧੱਕਾ ਨਹੀਂ ਗਾ ਲੋਕਾਂ ਨਾਲ? ਨਾਰਾਜ਼ਗੀ ਖਤਮ ਹੋ ਗਈ ਗਰਾਊਂਡ ਲੈਵਲ ਤੇ ਬੀਜੇਪੀ ਖਿਲਾਫ ਲੋਕਾਂ ਦੀ? ਨਾਰਾਜ਼ਗੀ ਖਿਲਾਫ ਮਤਲਬ ਖਤਮ ਹੋ ਗਈ? ਬਿਲਕੁਲ ਨਹੀਂ ਖਤਮ ਹੁੰਦੀ, ਇਹ ਪਤਾ ਲੱਗੂਗਾ ਜਦੋਂ 10 ਤਰੀਕ ਨੂੰ ਗਿਣਤੀ ਹੋ ਵੀ ਕੀ ਬਣਦਾ ਹੈਗਾ। ਆ ਗਈ ਸਮਝੋ ਗੱਲ, ਜਿਵੇਂ ਜੱਟ ਦਾ ਕਿਤੇ ਡੱਬਾ ਖਾਲੀ ਰਹਿੰਦਾ ਰੋਟੀਆਂ ਵਾਲਾ, ਇਹ ਤਰੀਕਾ ਬਣੂਗਾ। ਮਾਨਸਾ ਚ ਬੜੇ ਪਾਪੂਲਰ ਸਿੰਗਰ ਸਿੱਧੂ ਮੂਸੇਵਾਲਾ, ਉਹ ਵੀ ਚੋਣ ਲੜ ਰਹੇ ਨੇ, ਚਰਚਾ ਹੋ ਰਹੀ ਉਹਨਾਂ ਦੀ ਮਾਨਸਾ ਚ, ਤੁਹਾਡਾ ਅੰਦਾਜ਼ਾ ਕੀ ਕਹਿ ਰਹੇ, ਜਿੱਤ ਜਾਣਗੇ? ਨਹੀਂ, ਮੈਂ ਕਿਸੇ ਨੂੰ ਨਹੀਂ ਕਹਿਣਾ, ਮੇਰੀ ਗੱਲ ਮੇਰੇ ਇਲਾਕੇ ਦੇ ਜਿਹੜੇ ਲੋਕ ਲੜ ਰਹੇ ਨੇ, ਹਰਮਨ ਪੈ ਰਹੇ ਨੇ, ਕੋਈ ਵੀ ਲੜਦਾ ਹੈਗਾ, ਮੈਂ ਕਿਉਂ ਕਹੂੰ ਕੋਈ ਜਿੱਤੂਗਾ ਸਰ, ਮੈਂ ਉਹਦਾ ਪਾਸੇ ਹੋ ਗਿਆ ਛੱਡ ਕੇ। ਕਿਸਾਨਾਂ ਦੀ ਪਾਰਟੀ ਜਿੱਤੂਗੀ ਤੁਹਾਨੂੰ ਕੀ ਲੱਗਦਾ, ਕਿਉਂਕਿ ਤੁਸੀਂ ਤਾਂ ਬਾਹਰ ਹੋ ਗਏ ਹੋ, ਤੁਹਾਨੂੰ ਕੀ ਲੱਗ ਰਿਹਾ, ਤੁਹਾਡਾ ਅੰਦਾਜ਼ਾ ਕੀ ਕਹਿ ਰਿਹਾ, ਕਿਹੜੀ ਪਾਰਟੀ ਲੀਡ ਲੈ ਰਹੀ ਹੈ, ਮੈਜੋਰਿਟੀ ਲੈ ਰਹੀ ਹੈ, ਸਰਕਾਰ ਕਿਹਦੀ ਬਣ ਰਹੀ ਹੈ ਤੁਹਾਡੇ ਮੁਤਾਬਕ? ਜਿੱਤਣੀ ਚਾਹੀਦੀ ਸਾਡੀ ਪਾਰਟੀ, ਜੇ ਮਤਲਬ ਸਮਾਜ ਮੋਰਚਾ ਅਸੀਂ ਬਣਾਇਆ, ਖੁਸ਼ੀ ਹੈ, ਜਿੱਤਣ ਚਾਹੀਦੀ, ਜਿੱਤਣੀ ਚਾਹੀਦੀ। ਤੇ ਟਿੰਸਾ ਸਾਹਿਬ ਤੁਸੀਂ ਕੀ ਕਹੋਗੇ, ਬਿਲਕੁਲ ਆਖਰੀ ਤੁਸੀਂ ਕੀ ਕਹੋਗੇ ਪੰਜਾਬ ਦੇ ਲੋਕਾਂ ਨੂੰ ਜੋ ਨਾਰਾਜ਼ਗੀ ਹੈ, ਗੁੱਸਾ, ਉਹ ਕਹਿੰਦੇ ਖਤਮ ਨਹੀਂ ਹੋਇਆ, ਤੁਸੀਂ ਕਿਵੇਂ ਲੋਕਾਂ ਨੂੰ ਸਮਝਾਓਗੇ? ਦੇਖੋ ਮੇਰੀ ਗੱਲ ਸੁਣੋ, ਮੇਰੀ ਇੱਕ ਬੇਨਤੀ ਹੈ ਪੰਜਾਬ ਦੇ ਲੋਕਾਂ ਨੂੰ ਕਿ ਵੋਟਰਾਂ ਨੂੰ ਕਿ ਬੰਦਿਆਂ ਨੂੰ, ਚੰਗੇ ਬੰਦਿਆਂ ਨੂੰ ਚੁਣੋ, ਉਹ ਪਾਰਟੀਆਂ ਚੁਣੋ ਜਿਹੜੀਆਂ ਪਾਰਟੀਆਂ ਇਹ ਲੱਗਦਾ ਹੋਵੇ ਕਿ ਪੰਜਾਬ ਦਾ ਕੋਈ ਹਿੱਤ ਪੂਰ ਸਕਦੀਆਂ ਹੋਣ, ਤੇ ਉਹਨਾਂ ਲੋਕਾਂ ਨੂੰ ਚੁਣੋ ਜਿਹੜੇ ਇਮਾਨਦਾਰੀ ਨਾਲ ਲੋਕਾਂ ਦੀ ਸੇਵਾ ਕਰ ਸਕਣ, ਮੇਰੀ ਤਾਂ ਇਹੀ ਬੇਨਤੀ। ਬਹੁਤ ਬਹੁਤ ਧੰਨਵਾਦ ਸੁਖਦੇਵ ਸਿੰਘ ਢੀਂਡਸਾ ਜੀ, ਗੁਰਨਾਮ ਸਿੰਘ ਚੜੂਨੀ ਜੀ, ਰੁਲਦੂ ਸਿੰਘ ਮਾਨਸਾ ਜੀ, ਇਹਨਾਂ ਨੇ ਗੱਲਬਾਤ ਸਾਡੇ ਨਾਲ ਕੀਤੀ ਤੇ ਆਪਣੇ ਵਿਚਾਰ ਜੋ ਨੇ ਤੁਹਾਡੇ ਤੱਕ ਰੱਖੇ ਨੇ, ਬਾਕੀ ਫੈਸਲਾ ਰਿਕੁਐਸਟ ਵੀ ਕਰ ਲਈਏ। ਬਿਲਕੁਲ ਤੁਸੀਂ ਵੀ ਕਰੋ। ਹਾਂਜੀ, ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹ ਰਹੇ ਹਾਂ ਕਿ ਅੱਜ ਪੰਜਾਬ ਦਾ ਪਾਣੀ ਜਿਹੜਾ ਸਰਬਤ ਵਰਗਾ ਪਾਣੀ ਸੀ, ਜ਼ਹਿਰ ਵਰਗਾ ਪਾਣੀ ਹੋ ਗਿਆ। ਅੱਜ ਸਾਡੇ ਬੱਚੇ ਸਮੈਕ 'ਚ ਡੁੱਬ ਕੇ ਮਰ ਰਹੇ ਨੇ, ਅੱਜ ਸਾਡੇ ਬੱਚੇ, ਅਗਲੀ ਪੀੜ੍ਹੀ ਵਿਦੇਸ਼ਾਂ ਨੂੰ ਜਾ ਰਹੀ ਹੈ, ਅੱਜ ਜਿਹੜਾ ਹੈ ਪੰਜਾਬ ਦੇ ਵਿੱਚ ਸੁਸਾਈਡ ਵੱਧ ਰਹੇ ਨੇ, ਜਿਹੜਾ ਰੰਗਲਾ ਪੰਜਾਬ ਸੀ ਉਹ ਕੰਗਲਾ ਪੰਜਾਬ ਹੋ ਗਿਆ। ਇਹਦੇ ਜਿਹੜੇ ਦੋਸ਼ੀ ਨੇ ਅੱਜ ਤੱਕ ਦੇ ਸਾਡੇ ਲੀਡਰ ਨੇ, ਇਹਨਾਂ ਤੋਂ ਛੁਟਕਾਰਾ ਪਾਓ ਅਤੇ ਜਿਹੜੀ ਸਾਡੀ ਕਿਸਾਨਾਂ ਵੱਲੋਂ ਸੰਯੁਕਤ ਸੰਘਰਸ਼ ਪਾਰਟੀ ਅਤੇ ਸੰਯੁਕਤ ਸਮਾਜ ਮੋਰਚਾ ਹੈ, ਸਾਡਿਆਂ ਨੂੰ ਕਾਮਯਾਬ ਬਣਾਓ, ਫਿਰ ਦੇਖੋ ਫੱਟੇ ਕਿਵੇਂ ਚੱਕਦੇ ਹਾਂ ਅਸੀਂ। ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਤੁਸੀਂ ਸੁਣ ਲਿਆ, ਸਾਰੀਆਂ ਪਾਰਟੀਆਂ ਇੱਕ ਇੱਕ ਕਰਕੇ ਆਪਣੇ ਵਿਚਾਰ ਤੁਹਾਡੇ ਤੱਕ ਰੱਖ ਰਹੇ ਨੇ, ਫੈਸਲਾ ਤੁਸੀਂ ਕਰਨਾ, ਸੋਚ ਸਮਝ ਕੇ ਕਰਨਾ। 2022 ਚ ਦੇਖਦੇ ਹਾਂ ਕਿਹਦੀ ਸਰਕਾਰ ਬਣਦੀ ਹੈ। ਕੈਮਰਾ ਪਰਸਨ ਗੌਰਵ ਦੇ ਨਾਲ ਮੈਂ ਅਰਸ਼ਦੀਪ ਕੌਰ, ਚੰਡੀਗੜ੍ਹ। ਅਲਫਲਾ ਚੰਬੇ ਦੀ ਬੂਟੀ,
ओ मेरे मुर्शद मन विच लाई हू ओ जुग जुग जीवे मेरा मुर्शद सोना हो ते जिसे बूटी लाई हूँ पीर मेरे आ जुगनी जी हे जी मौला अली वाली जुगनी जी हे जी मेरे पीर दी जुगनी जी हे जी मौला अली वाली जुगनी जी हे जी सारे सब जिदी जुगनी जी ओ जुगनी डिग पई विच रोई ओथे रो रो कमली होई ओ दी बात नी लेंदा कोई ते कलमे बिना न मिलदी टोई ओ पीर मेरे आ जुगनी जी हे जी मौला अली बाली जुगनी जी हे जी सारे सब जिदी जुगनी जी ओ इनी सुरीली शुरुआत हो इस इंटरव्यू दी बहुत बहुत स्वागत अफसाना खान जी थैंक यू सो मच थैंक यू ते तुहानू दस दिए चार दिन बाद इन्हां दा व्याह है ते चार दिन बाद ही इलेक्शन है सो आपां व्याह दी गल भी करदे इलेक्शंस दी गल भी करदे यूथ ने इह की सोचदे ने पंजाब बारे इन्हां नू की लगदा है किहदा पंजाब ते की लग रहा है इस बार पंजाब च माहौल पंजाब दे विच इन्नियां पार्टीज हो चुकियां ते कलाकार सब तो पहला दादा सांझा हुंदा ठीक है ते कलाकार दी कोई भी पार्टी नहीं हुंदी ते बाकी रही गल इन्ने सारे जित दी सो कोई भी जिते मेहनत करनी सब नू अपनी अपनी पैनी है मैं एक गल हमेशा कहनी है ते कोई भी जिते बड़ा सूझवान जो हुंदा जो पंजाब दा विकास करे जो साडे यंग लड़कियां नू लड़कियां नू सब नू समझे उन्हां दे काम करे सो मैं उस नेता नू उम्मीद करदी आं कि एदां दा नेता साडा बने सिद्धू मूसेवाला जी किवें दे लीडर ने तुसी उन्हां नू भरा भी मानदे हो तुसी उन्हां लई कैंपेन भी करदे हो सो चंगे लीडर बणनगे Yes, मैं सिद्धू मूसेवाले वीरे दी 200% गारंटी तुहाडे नाल लाइव चैनल ते लै रही हां क्योंकि मैनू पता कि ओह इंसान इस यंग नू किना समझदे ने यूथ नू किना समझदे ने और वो एक जो जेडे बंदे नू एक बनया बनया मिल जांदा ओ लोक नहीं समझदे जेडे बंदे धरती तो उठ के जेडे अपने गरीब परिवारां तों उठ के बनदे ना उस बंदे नू पता हुंदा कि किदां की करना हैना सो मैं गारंटी लैनी आ उहनां दी कि ओ उहनां नू जिताओ वोट पाओ जित पक्की है साड़ी वैसे ए सानूं दुआवां वीरे नाल बहुत ने और बाकी उहनां नू बनाओगे तो तुहानूं बहुत ज्यादा मजा आएगा और फायदा होएगा विकास होएगा मानसा एरिए दा जिथों दे ओह बनदे पए ने और बहुत सूझवान जो हैगा बंदा तो मेरा भरा सिद्धू मूसेवाला ਤੱਕਾ ਕਰਦੇ ਨੇ ਉਹ ਤੱਕਾ ਆਰਟਿਸਟ ਜਦੋਂ ਵੀ ਆਉਂਦਾ ਤਾਂ ਸਕਸੈਸ ਹੋਣ ਲਈ ਜਿੱਦਾਂ ਦਾ ਮਾਹੌਲ ਚੱਲਦਾ ਪਿਆ ਗਾਣੇ ਉਦਾਂ ਦੇ ਗਾਉਣੇ ਪੈਂਦੇ ਆ ਤੋ ਜੋ ਗਾਣਾ ਸੁਣਾ ਦੋ ਕਿਉਂਕਿ ਇੰਨਾ ਪਾਪੂਲਰ ਗਾਣਾ ਇੰਨੀ ਤੁਹਾਡੀ ਜੋ ਦੋਨਾਂ ਦੀ ओ जंगलां च पैंदियां नी वोटां मिठिए ते है बटाणा शेर करे चेंज बलिए डिवाइडर तू छड़ आई अड़ी उत्ते नी हिका उत्ते चाड़दी है रेंज बलिए ओ सब देश ते कलेश ते नी जदों मर्जी भज भज पैंदे नी ओ राह छड़ दे चलदा ए धक्का सीता कर दे चलदा ए धक्का सीता कर दे चलदा ए धक्का सीता कर ओ जट्टा शरे अंबे तू धक्का कर दे जट्टा शरे अंबे तू धक्का कर दे जट्टा शरे अंबे तू धक्का कर दे वे इलेक्शन एक पासे रख देने मैनु ये दसो व्याह दिया तैयारियां किवें चल रही व्याह दिया तैयारियां हुण तुसी मैनु छड्डोगे तां मेरे गाना बनना जल्दी बंदे हां सो मैं बहुत बिजी चल रही हां क्योंकि मेरे कोल ए 5-7 दिन दी रीत रवाज हुंदा कि बनया जांदा बट मेरे तां 4 दिन ही बाकी बचे ने ते आई एम सुपर एक्साइटेड ते व्याह करवाना चाहिदा व्याह एक लाइफ पार्टनर होना तुहाडा चंगा सोहना फेस चलदा होएगा तुहाडा तैयारियां सब कुछ घर मेहमान आने शुरू हो गए सब के सब शुरू हो गए हैं ते बाकी बहुत सारी सेलिब्रिटीज बॉम्बे तो बहुत सारे पंजाब दे आर्टिस्ट सब पहुंच रहे ने तो सब नु मजा आएगा शादी देख के न्यूज दे विच या किते भी सो जो जो पहुंच रहे ने ते थैंक यू सो मच अपने प्यार नु केड़ा गाना डेडिकेट करोगे तुसी मेरे प्यार नु अच्छा तारे उसके हाथ में होने ही चाहिए जुगनू उसके साथ में सोने ही चाहिए मोहब्बत जानी की पूरी ख्वाहिश की जाए ऐ खुदा तुम बोल दे तेरे बादलों को मेरा यार हंस रहा है बारिश की जाए यार हंस रहा है बारिश की जाए
थैंक यू सो मच मैम, थैंक यू सो मच। सो अफसाना खान जी बहुत सुरीली आवाज दे विच अपने प्यार ते इलेक्शन से लेके भी गलबात करके गए ने। बाकी इलेक्शन का दौर है, 20 फरवरी वोट जरूर पाना, थोड़ी चॉइस है। सरकार जेदी बने पंजाब का विकास होना चाहिए। कैमरा परसन गौरव के नाल मेयर सुदीप कौर, पंजाब तक, चंडीगढ़। 2022 चोणा दा मौसम, हर पार्टी अपने अपने दावे कर रही है। आम आदमी पार्टी दे लीडर राघव चड्डा साडे नाल ने गलबात करदे आ, पंजाबी या हिंदी जेडी मर्जी भाषा देख ली पूरी पंजाबी। हां नहीं मैं आंदी है जी पंजाबी ते। केदा पंजाब ए देखो कैप्टन अमरिंदर सिंह, चरणजीत सिंह चन्नी, सुखबीर सिंह बादल ते तुहाडे भगवंत मान, केदा देखिए जी पिछले 50 साल च पंजाब ने वख-वख पार्टियां दा राज देखिया। पिछले 50 साल 26 साल पंजाब दे विच कांग्रेस दी सरकार रही, 24 साल अकालियां दी सरकार रही, 26 जमा 24 50 साल इन्हां बादलां ने कांग्रेसियां ने रल के मिल के पंजाब नूं लुटिया, पंजाबियां नूं कुटिया। मेरा दिल है कहिंदा है इस बार पूरा पंजाब रल के मिल के ऐतकी झाड़ू नूं केजरीवाल साहब नूं भगवंत मान साहब नूं जिताउण लई वोट डालेगा। वोट अच्छी सिख्या लई, वोट वधिया अस्पताल लई, वोट नौजवानां दे रोजगार लई, वोट चिट्टा मुक्त पंजाब, भ्रिष्टाचार मुक्त पंजाब लई। लोग कहिंदे कि हुण दिल्ली तो सरकार चलूगी, अगर आम आदमी पार्टी नूं मौका दिंदे आ ते दिल्ली तो सब कुछ कंट्रोल होएगा। दिल्ली तो क्यों होगा, केजरीवाल साहब भगवंत मान साहब लगातार जिहड़ा पंजाब दा साडा मॉडल है वह लोगों नाल शेयर करते रहे ने। मैनूं इह लगदा है कि जिहड़ा ओपोजिशन दा प्रोपागेंडा है इस प्रोपागेंडे नूं आंसर करन दी वी लोड़ नहीं है सानूं। मान साहब भगवंत मान साहब एक बार नहीं वार वार पंजाब दे सीएम बनेंगे ते आम आदमी पार्टी दी क्लीयर मेजोरिटी दी सरकार इस बार आऊगी। लोग कहिंदे ने भगवंत मान सिर्फ पपेट ने, केजरीवाल दा पूरा दबदबा रहिंदा है, हुण वी पार्टी जदों प्रचार च जांदी है पंजाब आंदे ने केजरीवाल सब कंट्रोल कर रहे ने ते भगवंत मान मतलब महज मोहरा ने। एते प्रोपागेंडा है जी, प्रोपागेंडे दा कोई जवाब नहीं हुंदा। अकालियां कांग्रेसियां इन्हां दे कोल पंजाब दे इशूज ते है ही नहीं। ये केजरीवाल नूं काला कहिंदे ने, ये कहिंदे ने भगवंत मान शराबी है, इन्हां दे कोल कोई मुद्दा नहीं है। इन्हां नूं पुछो जी पंजाब दे की मुद्दे है थोड़े कोल, थोड़े कोल बिजली दा की प्लान है, थोड़े कोल पानी दा की प्लान है, थोड़े कोल हेल्थ सर्विसेज दा की प्लान है। उन्हां दे कोल कुछ नहीं है, सिर्फ और सिर्फ केजरीवाल अते भगवंत मान साहब नूं प्रोपागेंडा दा शिकार बनाउण दा इन्हां दा प्लान है, दैट्स इट, नथिंग एल्स। ओपिनियन पोल आम आदमी पार्टी दे पक्ष दे विच आ रहे ने जिन्ने असीं देखे ने, पर 2017 च वी ऐसा ही सी। विरोधी ये कहिंदे ने कि तुसीं 2017 च देख लिया 20 सीटां तों वध आम आदमी पार्टी वध नहीं पाई, 100 सीटां दे दावे होए, सो इस वार तुहाडा अंदाजा की कह रहे, किन्नियां सीट तुसीं कह रहे हो इस वार? देखिए पंजाब सूबे दी आवाम इस बार आम आदमी पार्टी नूं बदलाव लई एक वोट देण नूं रेडी है। ते मेरा अपना जिहड़ा असैसमेंट है वह यह कहिंदा है जी क्लीयर मेजोरिटी की साडी सरकार बनूगी पंजाब दे विच, और 20 तारीख नूं वोटां है जी, ते इंतजार करिए 20 तारीख दी। मेरा दिल कहिंदा है, पंजाबियां दा दिल कहिंदा है, सूबे दा दिल कहिंदा है कि 10 तारीख नूं जदों रिजल्ट आउणगे ते केजरीवाल साहब अते भगवंत मान साहब की क्लीयर मेजोरिटी की सरकार बनूगी, ऐसी सरकार बनूगी जिस दे बाद कांग्रेसियां बादलां अकालियां नूं पंजाब दी जनता भुल जाएगी। आम आदमी पार्टी च पैसे दे के टिकट्स मिलदियां ने, आसान नहीं ने, प्रोपेगेंडा है जी, प्रोपेगेंडा दा कोई जवाब नहीं हुंदा। पंजाब दे इशूज दी गल करो ना, पंजाब दे इशूज दी गल करो, पंजाब दे इशू इन्हां दे कोल कुछ है ही नहीं। शराब एक वड्डा मुद्दा है पंजाब च, शराब नशा सारे ही मुद्दे ने जी, सारे भगवंत मान शराबी ने। ओ देखो जी पंजाब दे लोकां ने भगवंत मान साहब नूं चुनिया, पंजाब दे लोकां ने, असीं सर्वे कीता सी, सर्वे दे विच 93% सूबे दी आवाम ने कहा कि भगवंत मान साहब नूं असीं अपना नेक्स्ट सीएम देखना चाहते ने। तो जद सीएम जब पंजाब की जनता ही कह रही है कि मान साहब नूं सीएम बनाओ तो फिर ओपोजिशन का कोई रोल ही नहीं है जी। चन्नी साहब बड़ी तारीफ करके गए ने तुहाडे, कहिंदे सोहना मुंडा है, स्मार्ट मुंडा है, सो तुहाडा मन है पंजाब दे विच रहण दा, पंजाब च इलेक्शन कंटेस्ट करन दा? मेरी जिम्मेदारी इलेक्शन लड़ाउण दी है जी, मैनूं फाइट करान दो, मैनूं फाइट नहीं करना। थैंक यू जी, धन्यवाद राघव चड्डा जी गलबात करन दे लई। सो आम आदमी पार्टी काफी कॉन्फिडेंट है कि 2022 च असीं सरकार बनावांगे मेजोरिटी दे नाल, बाकी फैसला तुसीं करना है 20 फरवरी नूं। कैमरा परसन गौरव दे नाल मैं हर्षदीप कौर, चंडीगढ़, पंजाब तक।
2022 ਚੋਣਾਂ ਦਾ ਮੌਸਮ ਕਾਂਗਰਸ ਸੀਨੀਅਰ ਲੀਡਰ ਮਨੀਸ਼ ਤਿਵਾੜੀ ਜੀ ਸਾਡੇ ਨਾਲ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਸਰ ਸਵਾਗਤ ਹੈ ਪੰਜਾਬ ਤੱਕ ਤੇ ਕਿਹਦਾ ਪੰਜਾਬ ਕਾਂਗਰਸ ਦਾ ਪੰਜਾਬ 2022 ਚ ਵੀ ਲੱਗਦਾ ਲੱਗਦਾ ਤਾਂ ਹੈ ਜੀ ਸ਼ੋਰ ਨਹੀਂ ਹੋ ਲੋਕਾਂ ਦਾ ਹੰਗਾਰਾ ਬੜਾ ਭਰਦਾ ਹੈ ਔਰ ਲੋਕ ਇਹ ਸਮਝਦੇ ਨੇ ਕਿ ਪੰਜਾਬ ਦੀ ਜਿਹੜੀਆਂ ਸਮੱਸਿਆਵਾਂ ਨੇ ਪੰਜਾਬ ਦੀ ਸਮੱਸਿਆਵਾਂ ਨੂੰ ਮੁੱਖ ਰੱਖਦੇ ਹਨ ਇੱਕ ਬਹੁਤ ਹੀ ਤਜਰਬੇਕਾਰ ਸਰਕਾਰ ਦੀ ਲੋੜ 2017 ਚ ਵੀ ਲੋਕਾਂ ਨੇ ਕਾਂਗਰਸ ਦੀ ਸਰਕਾਰ ਦਿੱਤੀ ਔਰ ਇਸੇ ਲਈ ਜਿਹੜੀ ਪੰਜਾਬ ਦੇ ਵਿੱਚ ਰਾਜਨੀਤਿਕ ਸਥਿਰਤਾ ਰਹੀ ਹੈ ਔਰ ਇੱਕ ਸਾਡੇ ਸੂਬੇ ਦੇ ਵਿੱਚ ਰਾਜਨੀਤਿਕ ਸਥਿਰਤਾ ਇੱਕ ਬੜਾ ਵੱਡਾ ਮੁੱਦਾ ਹੈ ਉਹ ਇਹਦੇ ਕਾਰਨ ਹੈ ਕਿਉਂਕਿ ਇੱਥੇ ਕਾਂਗਰਸ ਦੀ ਸਰਕਾਰ ਸੀ ਏਡਾ ਵੱਡਾ ਕਿਸਾਨੀ ਅੰਦੋਲਨ ਪੰਜਾਬ ਦਾ ਜਿਹੜਾ ਸਮਾਜਿਕ ਬਣਾ ਬਣਾ ਉਹ ਤੰਗ ਰਿਹਾ ਖਿੱਚਿਆ ਰਿਹਾ ਉਹਦੇ ਬਾਵਜੂਦ ਪੰਜਾਬ 'ਚ ਰਾਜਨੀਤਿਕ ਸਥਿਰਤਾ ਬਣੀ ਹੋਈ ਔਰ ਇਸ ਲਈ ਬਾਕੀ ਗੱਲਾਂ ਤੋਂ ਉੱਪਰ ਉੱਠ ਕੇ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਕਿ ਜਦੋਂ ਪੰਜਾਬ ਦੇ ਵਿੱਚ ਰਾਜਨੀਤਿਕ ਸਥਿਰਤਾ ਦੀ ਉਕੜ ਹੁੰਦੀ ਹੈ ਤਾਂ ਪੰਜਾਬ ਨੂੰ ਉਹਦਾ ਬੜਾ ਵੱਡਾ ਖਾਮਿਆਜ਼ਾ ਭੁਗਤਣਾ ਪੈਂਦਾ ਹੈ ਮੈਨੂੰ ਲੱਗਦਾ ਹੈ ਇਹ ਇੱਕ ਬਹੁਤ ਹੀ ਅਹਿਮ ਮੁੱਦਾ ਲੋਕਾਂ ਦੇ ਜ਼ਿਹਨ 'ਚ ਰਹੂਗਾ ਜਦੋਂ ਫੈਸਲਾ ਕਰਿਆ 2017 'ਚ ਵੀ ਲੋਕਾਂ ਨੇ ਕਾਂਗਰਸ ਨੂੰ ਮੈਂਡੇਟ ਦਿੱਤਾ ਕੈਪਟਨ ਅਮਰਿੰਦਰ ਸਿੰਘ ਨੇ ਅਗਵਾਈ ਕੀਤੀ ਹੁਣ 2022 ਚ ਚਰਨਜੀਤ ਸਿੰਘ ਚੰਨੀ ਕਰ ਰਹੇ ਨੇ ਤੁਸੀਂ ਜਿਸ ਸਥਿਰਤਾ ਦੀ ਗੱਲ ਕਰ ਰਹੇ ਹੋ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਨੇ ਕਿ ਚੰਨੀ ਦੇ ਵਸ ਦੀ ਗੱਲ ਨਹੀਂ ਹੈ ਉਹ ਮੰਤਰੀ ਬਣ ਗਏ ਉਹੀ ਠੀਕ ਸੀ ਦੇਖੋ ਇਦਾਂ ਹੈ ਕਿ ਕੈਪਟਨ ਸਾਹਿਬ ਦੀ ਆਪਣੀ رائے ਹੋ ਸਕਦੀ ਹੈ ਔਰ ਉਹ ਪੰਜਾਬ ਦੇ ਅੱਜ ਵੀ ਬਹੁਤ ਰਿਸ਼ਤੇ ਨੇ ਪਰ ਪਾਰਟੀਆਂ ਦੇ ਵਿੱਚ ਫੈਸਲੇ ਹੁੰਦੇ ਨੇ ਪਾਰਟੀ ਨੇ ਚਰਨਜੀਤ ਸਿੰਘ ਚੰਨੀ ਸਾਹਿਬ ਨੂੰ ਫਾਫੜੇ ਆਏ ਕਿ ਉਹ ਜ਼ਮੀਨ ਨਾਲ ਜੁੜੇ ਹੋਏ ਨੇ ਵਿਰੋਧੀ ਤਾਂ ਹੀ ਸਵਾਲ ਚੁੱਕਦੇ ਨੇ ਕਿ ਚੰਨੀ ਦੇ ਵਸ ਦੀ ਗੱਲ ਨਹੀਂ ਹੈ ਸੋ ਕੈਪਟਨ ਅਮਰਿੰਦਰ ਸਿੰਘ ਜੋ ਉਹਨਾਂ ਦੇ ਸਾਥੀ ਰਹੇ ਨੇ ਸਰਕਾਰ ਦੇ ਮੌਕੇ ਦੇ ਉੱਪਰ 20 ਫਰਵਰੀ ਨੂੰ ਕਿਵੇਂ ਲੋਕ ਪੁੱਛੜ ਹੁੰਦੇ ਨੇ ਪਰ ਮੈਨੂੰ ਲੱਗਦਾ ਹੈ ਕਿ ਪਰਸਨੈਲਿਟੀਜ਼ ਤੋਂ ਉੱਪਰ ਉੱਠ ਕੇ ਜਿਹੜੀ ਪੰਜਾਬ ਦੀ ਬੁਨਿਆਦੀ ਲੋੜ ਹੈਗੀ ਹੈ ਪੋਲੀਟੀਕਲ ਸਟੇਬਿਲਿਟੀ ਉਸ ਨੂੰ ਮੁੱਖ ਰੱਖਦਿਆਂ ਹੋਇਆ ਔਰ ਇੱਕ ਤਜਰਬੇਕਾਰ ਸਰਕਾਰ ਲੋਕ ਕਾਂਗਰਸ ਨੂੰ ਮੌਕਾ ਦੇ ਸਕਦੇ 2017 ਚ ਵੀ ਲੋਕਾਂ ਨੇ ਕਾਂਗਰਸ ਨੂੰ ਮੌਕਾ ਦਿੱਤਾ ਹਾਲਾਂਕਿ ਬਾਅਦ ਚ ਇਹ ਕਹਿ ਦਿੱਤਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਸਾਰੇ ਵਾਅਦੇ ਕੀਤੇ ਅਸੀਂ ਨਹੀਂ ਕੀਤੇ ਕੈਪਟਨ ਅਮਰਿੰਦਰ ਸਿੰਘ ਦੇ ਸਿਰ ਤੇ ਐਂਟੀ ਇਨਕੰਪੈਂਸੀ ਫੈਕਟਰ ਜੋ ਹੈ ਉਹ ਲੱਗਦਾ ਹਾਵੀ ਰਹੇਗਾ ਤੇ ਕਾਂਗਰਸ ਹੁਣ ਲੋਕਾਂ ਨੂੰ ਕਿਵੇਂ ਕਨਵਿੰਸ ਕਰੇਗੀ ਦੇਖੋ ਇਦਾਂ ਹੁੰਦਾ ਨਹੀਂ ਹੈਗਾ ਆਪਣਾ ਕਾਂਗਰਸ ਪਾਰਟੀ ਨੇ ਪਿਛਲੇ 50 ਵਰ੍ਹਿਆਂ ਦੇ ਵਿੱਚ ਵਿਕਾਸ ਕੀਤਾ ਉਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਸੀਗੇ ਤਾਂ ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਰਹੇ ਇੱਕ ਕੰਟੀਨਿਊ ਹੁੰਦਾ ਹੈ ਜਦੋਂ ਸਰਕਾਰਾਂ ਵਿਕਾਸ ਕਰਾਉਂਦੀਆਂ ਨੇ ਕੋਈ ਵਿਅਕਤੀ ਵਿਸ਼ੇਸ਼ ਵਿਕਾਸ ਨਹੀਂ ਕਰਾਉਂਦਾ ਉਹ ਸਰਕਾਰ ਦੇ ਖਾਤੇ 'ਚ ਜਾਂਦਾ ਹੈ ਪਰ ਪੰਜਾਬ ਦੇ ਵਿੱਚ ਪਿਛਲੇ 50 ਵਰ੍ਹਿਆਂ 'ਚ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਚੌਪੱਖੀ ਵਿਕਾਸ ਹੋਵੇ ਚਲੋ ਤੁਸੀਂ ਕਹਿ ਰਹੇ ਹੋ ਤੇ 20 ਫਰਵਰੀ ਨੂੰ ਲੋਕ ਵੀ ਦੱਸਣਗੇ ਆਮ ਆਦਮੀ ਪਾਰਟੀ ਦੇ ਨਾਲੇ ਹਵਾ ਚੱਲ ਰਹੀ ਹੈ ਪੰਜਾਬ ਤੁਸੀਂ ਲੋਕਾਂ ਨਾਲ ਗੱਲ ਕਰ ਰਹੇ ਹੋ ਓਪੀਨੀਅਨ ਪੋਲ ਵੀ ਉਹਨਾਂ ਦੇ ਹੱਕ ਦੇ ਵਿੱਚ ਆ ਰਹੇ ਨੇ ਪਿਛਲੀ ਵਾਰੀ ਵੀ ਆ ਰਹੇ ਸੀ ਫਿਰ ਕੀ ਹੋਇਆ ਪਰ ਇਸ ਵਾਰੀ ਆਮ ਆਦਮੀ ਪਾਰਟੀ ਡਬਲ ਕੰਫੀਡੈਂਸ ਦੇ ਨਾਲ ਆ ਰਹੀ ਹੈ ਪਿਛਲੀ ਵਾਰੀ ਵੀ 100 ਸੀਟਾਂ ਦੇ ਰਹੇ ਸੀ ਤੇ ਕਹਿੰਦੇ ਪਿਛਲੀ ਵਾਰੀ ਸੀ ਸੀਐਮ ਫੇਸ ਨੇ ਡਿਕਲੇਅਰ ਕੀਤਾ ਸੀ ਇਸ ਵਾਰੀ ਕਰ ਦਿੱਤਾ ਭਗਵੰਤ ਮਾਨ ਨੂੰ ਅੱਗੇ ਲਗਾ ਦਿੱਤਾ ਚਲੋ ਕਿ ਕਿੰਨੇ ਨੂੰ ਪਤਾ ਲੱਗ ਜਾਊਗਾ 20 ਫਰਵਰੀ ਨੂੰ ਤਾਂ ਤੁਹਾਨੂੰ ਲੱਗਦਾ ਸੀ ਆਮ ਆਦਮੀ ਤੁਸੀਂ ਤੁਹਾਡਾ ਪਰਸਨਲ ਐਕਸਪੀਰੀਅੰਸ ਕੀ ਕਹਿ ਰਿਹਾ ਮੈਂ ਤੇ ਲੋਕ ਸਭਾ ਦੀ ਚੋਣਾਂ ਦੇ ਪਰ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਚੀਜ਼ਾਂ ਤੋਂ ਲੋਕ ਫੈਸਲੇ ਕਰਦੇ ਨੇ ਪੰਜਾਬ ਦੇ ਲੋਕ ਬਹੁਤ ਡੂੰਘੇ ਬਹੁਤ ਡੂੰਘੀ ਸੋਚ ਰੱਖਦੇ ਨੇ ਔਰ ਪਤਾ ਹੈਗਾ ਕਿ ਪੰਜਾਬ ਨੂੰ ਜਦੋਂ ਮੈਂ ਪਹਿਲਾਂ ਕਿਹਾ ਇੱਕ ਬਹੁਤ ਹੀ ਸੂਝਵਾਨ ਨੇਤ੍ਰਿਤਵ ਦੀ ਲੋੜ ਹੁੰਦੀ ਹੈ ਪੰਜਾਬ ਦੇ ਬੜੇ ਹੀ ਵਿਸ਼ੇਸ਼ ਚੈਲੰਜਸ ਔਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਾਹਮਣੇ ਰੱਖਦਿਆਂ ਹੋਏ ਔਰ ਪੰਜਾਬ ਦਾ ਇੱਕ ਬਹੁਤ ਵੱਡਾ ਡਾਇਸਪੋਰਾ ਬਾਹਰ ਹੈਗਾ ਔਰ ਇੱਕ ਕ੍ਰਾਸ ਪੋਲੀਨੇਸ਼ਨ ਆਈਡੀਆਜ਼ ਚੱਲਦਾ ਰਹਿੰਦਾ ਹੈ ਇਸ ਲਈ ਤੁਸੀਂ ਦੇਖਣਾ ਕਿ ਕਿੰਨੇ ਬੜਾ ਮੁਖਰ ਫੈਸਲਾ ਨਿਕਲ ਗਿਆ ਕਹਿੰਦੇ ਇਸ ਵਾਰ ਕਿਸੇ ਪਾਰਟੀ ਨੂੰ ਮੈਜੋਰਿਟੀ ਮਿਲਦੀ ਨਹੀਂ ਵੇਖ ਰਹੀ ਤੁਸੀਂ ਹੁਣ ਤਾਂ ਆਪ ਕਹਿ ਰਹੇ ਸੀ ਕਿ ਆਪ ਦੀ ਲਹਿਰ ਚੱਲਦੀ ਹੈ ਨਾਲ ਹੀ ਤੁਸੀਂ ਕਹਿ ਰਹੇ ਹੋ ਕਿ ਇਸ ਕਿਸੇ ਪਾਰਟੀ ਨੂੰ ਮੈਜੋਰਿਟੀ ਜ਼ਰੂਰ ਕਰ ਰਹੀ ਹੈ ਪਰ ਮੈਜੋਰਿਟੀ ਮਿਲਦੀ ਨਹੀਂ ਇਦਾਂ ਹੈ ਕਿ 20 ਫਰਵਰੀ ਨੂੰ ਦੇਖੋ ਲੋਕਤੰਤਰ ਦੇ ਵਿੱਚ ਜਮਹੂਰੀਅਤ ਦੇ ਵਿੱਚ ਜਨਤਾ ਰੱਬ ਦਾ ਰੂਪ ਹੁੰਦੀ ਹੈ ਔਰ ਸਾਰੀਆਂ ਪਾਰਟੀਆਂ ਲੋਕਾਂ ਕੋਲ ਜਾ ਕੇ ਆਪਣੀਆਂ ਬੇਨਤੀਆਂ ਕਰਦੇ ਨੇ 20 ਤਰੀਕ ਨੂੰ ਪਤਾ ਲੱਗ ਜਾਊਗਾ ਔਰ ਜਦ 10 ਮਾਰਚ ਨੂੰ ਰਿਜ਼ਲਟ ਆਊਗਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ
कांग्रेस का जेड़ा खलारा रहिंदा है कदे नवजोत सिंह सिद्धू चरणजीत सिंह चन्नी की लड़ाई पहला कैप्टन अमरिंदर सिंह नाल लड़ते रहे उस तो बाद भी चीजा सॉर्ट आउट नहीं हुई तुसी बारो सारा देख रहे हो तुसी कदी इस लड़ाई दे विच पेंदे नहीं हो किवें देखदे हो ये लड़ाई 2022 च कांग्रेस नूं नुकसान पहुंचाए देखो तुसी चन्नी साहब नूं हुणे बुलाया सीगा ये सवाल तुसी उन्हां नूं करना चाहीदा सीगा या सिद्धू साहब नूं करना चाहीदा सीगा जे तुसी मेरे तो पुछो और मेरा 40 साल का तजर्बा कांग्रेस पार्टी च एक गल बहुत साफ है जे कांग्रेस कितने हारती है तो सिर्फ उन्होंने कांग्रेस ही हराउंदी है जे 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 कांग्रेस एक मुठ हो जाए तो कांग्रेस नूं कोई नहीं हरा सकता लगता एक मुठ जे फिलहाल तो नहीं है देखो हुण क्या कहिंदे ने अपना जो है सो है और असी हुण लोकां दी कचहरी च और मैं उम्मीद करदा है कि इस चीज़ नूं नज़रअंदाज करदिआं होइआं जिहड़े पंजाब दे वड्डे वड्डियां चुनौतियां ने ਉਹਨਾਂ ਨੂੰ ਮੁੱਖ ਰੱਖ ਕੇ ਲੋਕੀ ਫੈਸਲਾ ਕਰਨਗੇ ਸੋ 40 ਸਾਲ ਦਾ ਤੁਹਾਡਾ ਤਜਰਬਾ ਹੈ ਕਾਂਗਰਸ ਪਾਰਟੀ ਦੇ ਅੰਦਰ ਸੋ ਕਦੀ ਸਮਝਾਉਂਦੇ ਹੋ ਤੁਸੀਂ ਚਰਨਜੀਤ ਸਿੰਘ ਚੰਨੀ ਨੂੰ ਨਵਜੋਤ ਸਿੰਘ ਸਿੱਧੂ ਨੂੰ ਕਿ ਇਸ ਨਾਲ ਪਾਰਟੀ ਨੂੰ ਨੁਕਸਾਨ ਹੋ ਰਿਹਾ ਅਕਸ ਖਰਾਬ ਹੋ ਰਿਹਾ ਇਸ ਨਾਲ ਐਦਾਂ ਹੈ ਕਿ ਮੇਰਾ 40 ਸਾਲ ਦਾ ਤਜਰਬਾ ਇੱਕ ਵਕੀਲ ਦਾ ਵੀ ਹੈਗਾ ਔਰ ਇੱਕ ਵਕੀਲ ਦੇ ਨਾਤੇ ਮੈਂ ਇਹ ਗੱਲ ਸਿੱਖੀ ਹੈ ਕਿ ਜਿਹੜੀ ਰਾਏ ਮੰਗੀ ਨਾ ਜਾਵੇ ਜਾਂ ਜਿਹਦੇ ਵਾਸਤੇ ਪੈਸੇ ਨਾ ਦਿੱਤੇ ਜਾਣ ਉਹ ਰਾਏ ਦੀ ਕੋਈ ਵੈਲਿਊ ਨਹੀਂ ਹੁੰਦੀ ਹੈਗੀ चोणा नूं कुछ ही दिन बाकी ने हर पार्टी वड्डे वड्डे दावे वादे कर रही है बाकी पंजाब ने फैसला करना है कि केदा पंजाब है जरनैल सिंह जी आम आदमी पार्टी दे लीडर उस साडे नाल ने गलबात कर दी है पहला तो पंजाब तक ते स्वागत है ते ए दसो कि केदा पंजाब है कैप्टन अमरिंदर सिंह दा चरणजीत सिंह चन्नी दा सुखबीर बादल दा या तुहाडे भगवंत मान दा वेखो पंजाब ते पंजाबियां दा पंजाब दे लोकां दा ते पंजाब दे लोक इस वारी मन बनाई बैठे ने कि आपां बदला लै के आउणा आपां बदला किसानां दी पार्टी भी है वेखो जो माहौल हैगा उहदे च किते होर रेस नहीं हैगे एक बार लगदा सी जदों किसान अंदोलन खत्म होया वी कुछ करनगे पर जो अज दे हालात ने तुहाडे टीवी दे चैनल से सर्वे ने उहदे च किते भी दिसदे नहीं पंजाब दे लोक अज इस चीज़ नूं महसूस करदे है कि 2017 दे अंदर बीजेपी अकाली ते कांग्रेस रल के लड़े ते आम आदमी पार्टी नूं पिछा करन च कामयाब हो गए इस वारी क्योंकि दिल्ली दी 5 साल दी एक मिसाल जिस सरकार दी लोक दिंदे है ਉਹਦਾ ਕੰਮ ਵੇਖ ਬੈਠੇ ਨੇ ਅੱਜ ਸਹੀ ਚ ਦਿੱਲੀ ਚ ਜੇ ਲੋਕਾਂ ਦੇ 80% ਦਿੱਲੀ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਹੈ ਅੱਜ ਦਿੱਲੀ ਦੇ ਸਰਕਾਰੀ ਸਕੂਲ ਜੇ ਪ੍ਰਾਈਵੇਟ ਨਾਲੋਂ ਵਧੀਆ ਹੋ ਗਏ ਨੇ ਦਿੱਲੀ ਦਾ ਹੈਲਥ ਸਿਸਟਮ ਜੇ ਪ੍ਰਾਈਵੇਟ ਨੂੰ ਉਹਦੇ ਕੰਪੈਰੀਜ਼ਨ ਤੇ ਆ ਗਿਆ ਤੇ ਇਸ ਤਰੀਕੇ ਦੇ ਬਹੁਤ ਕੰਮ ਜੋ ਇੱਕ ਸਰਕਾਰ ਨੂੰ ਅਸਲ 'ਚ ਕਰਨੇ ਚਾਹੀਦੇ ਨੇ ਉੱਦਾਂ ਦੀ ਸਰਕਾਰ ਨੂੰ ਵੇਖ ਕੇ ਪੰਜਾਬ ਦੇ ਲੋਕ ਵੀ ਐਕਸਾਈਟਡ ਨੇ ਵੀ ਹਾਂ ਵੀ ਸਾਡੇ ਸੂਬੇ 'ਚ ਵੀ ਇੱਦਾਂ ਦੀ ਸਰਕਾਰ ਹੋਣੀ ਚਾਹੀਦੀ ਹੈ ਜੋ ਕਿ ਆਪਸੀ ਝਗੜਾ ਨਾ ਕਰਕੇ ਤੇ ਲੋਕਾਂ ਦੇ ਆਮ ਲੋਕਾਂ ਦੇ ਹਿੱਤਾਂ ਦੀ ਗੱਲ ਕਰੇ ਉਹਨਾਂ ਦੇ ਹੱਕਾਂ ਲਈ ਕੰਮ ਕਰੇ ਆਮ ਲੋਕਾਂ ਦੀ ਜ਼ਰੂਰਤਾਂ ਤੇ ਆਹੀ ਨੇ ਨਾ ਜੀ ਚਲੋ ਇਹ ਤਾਂ ਅਸੀਂ ਮੰਨਦੇ ਆ ਕਿ ਗਰਾਊਂਡ ਤੇ ਆਮ ਆਦਮੀ ਪਾਰਟੀ ਦੀ ਗੱਲ ਪੂਰੀ ਚੱਲ ਰਹੀ ਹੈ ਓਪੀਨੀਅਨ ਪੋਲ ਵੀ ਜੋ ਆ ਰਹੇ ਨੇ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ ਆ ਰਹੇ ਨੇ ਪਰ ਵਿਰੋਧੀ ਪਾਰਟੀ ਕਹਿੰਦੇ ਨੇ ਕਿ 2017 ਦੇ ਵਿੱਚ ਵੀ ਤਾਂ ਆਮ ਆਦਮੀ ਪਾਰਟੀ ਦੀ ਹਵਾ ਸੀ ਕੀ ਹੋਇਆ 20 ਤੋਂ ਵੱਧ ਸੀਟਾਂ ਮਿਲੀਆਂ ਹੀ ਨਹੀਂ 100 ਤੋਂ ਵੱਧ ਸੀਟਾਂ ਜਿੱਤਣ ਦਾ ਦਾਅਵਾ ਕਰਦੇ ਸੀ ਜੀ ਮੈਂ ਤੁਹਾਨੂੰ ਫਿਰ ਦੱਸਿਆ ਅਕਾਲੀ ਦਲ ਦੇ ਐਮਪੀ ਨੇ ਸਾਡੀ ਵਿਰੋਧੀ ਪਾਰਟੀ ਹੈ ਉਹਨਾਂ ਦੇ ਐਮਪੀ ਜੋ ਗੁਜਰਾਲ ਸਾਹਿਬ ਨੇ ਉਹਨਾਂ ਨੇ ਦੱਸਿਆ ਕਿ ਜਦੋਂ 2017 ਦੀ ਇਲੈਕਸ਼ਨ ਸੀ ਤੇ ਅਸੀਂ ਬੀਜੇਪੀ ਦੀ ਵੋਟ ਅਕਾਲੀ ਦਲ ਦੀ ਵੋਟ ਕਾਂਗਰਸ ਨੂੰ ਟ੍ਰਾਂਸਫਰ ਕਰਾਈ ਕਿ ਬਈ ਆਮ ਆਦਮੀ ਪਾਰਟੀ ਵਾਲੇ ਨਹੀਂ ਹੋਣੇ ਚਾਹੀਦੇ ਇਹ ਇੱਕ ਘਬਰਾਹਟ ਸੀ ਬਈ ਉਸ ਉਹ ਸੀਟਾਂ ਦੇ ਜਿਹੜੇ ਸਰਵੇ ਆਉਂਦੇ ਸੀ ਉਸ ਚੀਜ਼ ਦੀ ਤੇ ਹੁਣ ਤੇ ਜਦੋਂ ਵਿਰੋਧੀ ਆਪ ਹੀ ਖੁਲਾਸੇ ਕਰੀ ਜਾ ਰਹੇ ਨੇ ਕਿ ਅੱਜ ਕੱਲ ਤੁਸੀਂ ਵੇਖਦੇ ਹੋ ਬਹੁਤ ਸਾਰੇ ਧੜੇ ਬਣ ਗਏ ਨੇ ਜੋ ਤੁਹਾਨੂੰ ਇਹ ਲੱਗਦਾ ਨਹੀਂ ਕਿ ਇਸ ਵਾਰੀ ਫਿਰ ਉਹ ਸੀਨ ਹੋ ਸਕਦਾ ਨਹੀਂ ਪਰ ਪੰਜਾਬੀ ਇੱਕ ਵਾਰ ਬੰਦਾ ਗਲਤ ਕਰ ਦਿੰਦਾ ਤੇ ਉਸ ਤੋਂ ਬਾਅਦ ਬੰਦਾ ਥੋੜਾ ਚੁਕੰਨਾ ਹੋ ਜਾਂਦਾ ਬੰਦਾ ਕਿਸੇ ਦੀ ਗੱਲ 'ਚ ਆ ਜਾਂਦਾ ਤੇ ਬੰਦਾ ਉਸ ਤੋਂ ਬਾਅਦ ਚੁਕੰਨਾ ਹੋ ਜਾਂਦਾ ਇਸ ਵਾਰੀ ਜਿੰਨਾ ਮਰਜ਼ੀ ਹੈ ਇਹਨਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰ ਲੈਣ ਪਰ ਲੋਕ ਮਨ ਬਣਾਈ ਬੈਠੇ ਨੇ ਵੀ ਆਪਾਂ ਇੱਕ ਵਾਰ ਆਮ ਆਦਮੀ ਪਾਰਟੀ ਨੂੰ ਮੌਕਾ ਜ਼ਰੂਰ ਦੇਵਾਂਗੇ ਤੇ ਅਸੀਂ ਤੇ ਆਪ ਕਹਿੰਦੇ ਹਾਂ ਜਿਸ ਤਰੀਕੇ ਦਿੱਲੀ ਵਿੱਚ ਆਪਾਂ ਆਪਣਾ ਕੰਮ ਵਿਖਾ ਕੇ ਬਈ ਆਪਾਂ 2020 ਵਾਲੀ ਇਲੈਕਸ਼ਨ 'ਚ ਇੱਕ ਪਾਸੇ ਇੱਕ ਹੱਥ ਵਿੱਚ ਆਪਣਾ ਮੈਨੀਫੈਸਟੋ ਫੜਿਆ ਤੇ ਇੱਕ ਹੱਥ ਵਿੱਚ ਆਪਣਾ ਰਿਪੋਰਟ ਕਾਰਡ ਫੜਿਆ ਤੇ ਬਿਲਕੁਲ ਡੰਕੇ ਦੀ ਚੋਟ ਤੇ ਆ ਕੇ ਵੀ ਜੇ ਸਾਡਾ ਕੰਮ ਪਸੰਦ ਆਇਆ ਤਾਂ ਸਾਨੂੰ ਵੋਟ ਕਰਿਓ ਨਹੀਂ ਤਾਂ ਸਾਨੂੰ ਵੋਟ ਨਾ ਕਰਿਓ ਅੱਜ ਜੇ ਮੌਜੂਦਾ ਸਰਕਾਰ ਜੋ ਕਾਂਗਰਸ ਦੀ ਰਹੀ ਉਹਨਾਂ 'ਚ ਹਿੰਮਤ ਹੈ ਤੇ ਸਿਰਫ ਆਪਣਾ ਮੈਨੀਫੈਸਟੋ ਕੱਢ ਲੈਣ 2017 ਵਾਲਾ ਜਿਹਦੇ 'ਤੇ ਕੈਪਟਨ ਸਾਹਿਬ ਦੀ ਫੋਟੋ ਲੱਗੀ ਹੈ ਉਹਨਾਂ ਦੀ 4 ਹਫ਼ਤਿਆਂ ਦੀ ਸੋਹਾਂ ਦੇ ਬਾਰੇ ਜ਼ਿਕਰ ਕੀਤਾ ਉਹ ਮੁੱਖ ਮੰਤਰੀ ਜਿਸ ਮੁੱਖ ਮੰਤਰੀ ਨੂੰ 4.5 ਸਾਲ ਇੱਕ ਨਲਾਇਕ ਸਰਕਾਰ ਚਲਾਉਣ ਕਰਕੇ ਪਾਰਟੀ ਆਪ ਹਟਾ ਦੇ ਤੇ ਉਸ ਤੋਂ ਵੱਡਾ ਫੇਲ ਗਵਰਨੈਂਸ ਦਾ ਕੀ ਐਗਜ਼ਾਮਪਲ ਹੋ ਸਕਦਾ ਹੈ
आदमी पार्टी बारे ये भी कहते ने कि दिल्ली तो चलेगी सरकार अगर आम आदमी पार्टी आती है, ये डर भी है कि दिल्ली वाले चलाउणगे भाई पंजाब नू पंजाबियां नू लीड करना चाहिए, कहते भगवंत मान नू अगे लगा दिता बस मोरा ही ने बाकी कंट्रोल तो केजरीवाल साहब ने करना है। देखो अपने जिदे कोल अपने काम अपनी उपलब्धियां दसण वास्ते नहीं हुंदियां ना इदां दी उह जरूर गल्लां करदे आ। अज जे चन्नी साहब दा तुसीं कार्यकाल वेख लो 4 महीने दा, चन्नी साहब हफ्ते च 3-4 वारी दिल्ली जांदे सी, सिद्धू साहब भी हफ्ते च 3-4 वारी दिल्ली जांदे सी। पर ये मानते हो कि चन्नी साहब दे आउण दे नाल फाइट तां टफ हो गई है, कैप्टन अमरिंदर सिंह तुहानूं ईजी टारगेट लगदे होणगे, चन्नी आम आदमी पार्टी दे आम आदमी दे तौर ते जिस तरह विचर रहे ने थोड़ा तां उन्होंने मुश्किल कर दिता आम आदमी पार्टी दा मुकाबला? नहीं मैनूं नहीं लगदा, लोकां ने 5 साल दा हिसाब कांग्रेस पार्टी तों लैणा, लोकां ने 5 साल लई कांग्रेस पार्टी नूं सरकार बनाउण दा मौका दित्ता सी, ते अज चन्नी साहब दा 4.5 साल चलो एक बार कहिंदे ने छड्ड दो भी 4.5 साल असीं काम नहीं कर सके, हालांकि इस ते भी उन्हां तों माफी उन्हां नूं माफी मंगनी चाहीदी सी कि लोकां ने 5 साल ही चुणिया सी। ते जे अखीरले 4 महीनिआं दी गल वी तुसीं कर लो, ते अखीरले 4 महीनिआं विच चन्नी साहब ने सिर्फ सुखे ऐलान करन तों इलावा या भंगड़े पाउण तों इलावा जमीनी तौर ते कोई काम नहीं कीता। हुणे कांग्रेस दे इक लीडर कहिंदे सी भी असीं 50,000 नौकरी पंजाब दे लोकां नूं दित्ती सरकारी नौकरी, जदों उन्हां तों डेटा मंगिया गया ते 50 लोकां दा भी डेटा नहीं हैगा क्योंकि जमीन ते काम नहीं होए। तां कहिंदे कि आम आदमी पार्टी पंजाब चो होर गल्लां करदी, दिल्ली चो होर करदी, उत्थे महिलावां नूं क्यों नहीं 1,000 रुपए दित्ते, उत्थे टीचर्स क्यों नहीं पक्के कीते, ते पंजाब च तां अपनी पॉलिटिक्स चमका रहे हो तुसीं। देखो दिल्ली वालिआं ने आम आदमी पार्टी दी परफॉर्मेंस दा इनाम उन्हां नूं 3री वार लगातार सरकार बना के दे दित्ता। गल पंजाब दी हुंदी है, पहुंच दिल्ली जांदे ने, अज पंजाब दे विच इलैक्शन ने, दिल्ली च नहीं हैगे। अरविंद केजरीवाल ने सैट किया कि जो इलेक्शन होण किसी भी सूबे दे होण तां तुसीं अपना पिछली वार दा मैनीफेस्टो कढ 5 लियाओ ते लोकां नूं दसो बई आ साडी 5 साल दी गवर्नेंस दा साडा कामयाबी या जो आपां काम कर सके आ उहदा रिजल्ट है। ਉਹ ਹਿੰਮਤ ਹੀ ਨਹੀਂ ਹੈਗੀ, ਕੱਢਦੇ ਹੀ ਨਹੀਂ ਉਸ। ਦੱਸੋ ਕੈਪਟਨ ਅਮਰਿੰਦਰ ਸਿੰਘ ਦੀ ਤਸਵੀਰ ਹੈ ਪਿੱਛੇ, ਇਹ ਗੱਲ ਕਰਦੇ ਨੇ ਡਬਲ ਇੰਜਨ ਸਰਕਾਰ ਲਿਆਉਣ ਦੀ ਕਿ ਕੇਂਦਰ ਦੇ ਵਿੱਚ ਮੋਦੀ ਸਰਕਾਰ ਹੈ, ਪੰਜਾਬ ਦੇ ਵਿੱਚ ਵੀ ਬੀਜੇਪੀ ਤੇ ਉਹਨਾਂ ਦੇ ਜਿਹੜੇ ਸਹਿਯੋਗੀ ਦਲ ਨੇ ਕੈਪਟਨ ਅਮਰਿੰਦਰ ਸਿੰਘ ਨੇ ਢੀਂਡਸਾ ਨੇ, ਉਹ ਇਕੱਠੇ ਆ ਜਾਣ ਤੇ ਫਿਰ ਪੰਜਾਬ ਦੇ ਕੰਮ ਸੌਖੇ ਹੋ ਜਾਣਗੇ। ਤੁਸੀਂ ਦਿੱਲੀ ਦੇ ਵਿੱਚ ਹੋ, ਤੁਹਾਨੂੰ ਵੀ ਪਤਾ ਹੈ ਕਿ ਬਿਨਾਂ ਕੇਂਦਰ ਦੇ ਇੰਟਰਫੇਰੈਂਸ ਤੋਂ ਜਾਂ ਬਿਨਾਂ ਕੇਂਦਰ ਦੇ ਸਾਥ ਤੋਂ ਸਰਕਾਰ ਚਲਾਉਣਾ ਮੁਸ਼ਕਲ ਹੈ, ਸੋ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਦੇ ਨਾਲ ਕਿੰਨੇ ਕੁ ਸਹਿਮਤ ਹੋ? ਵੇਖੋ ਅੱਜ ਬਹੁਤ ਸਾਰੇ ਸੂਬੇ ਨੇ ਜਿੱਥੇ ਜਿਹਨੂੰ ਇਹ ਸੋ ਕਾਲਡ ਡਬਲ ਇੰਜਨ ਦੀ ਸਰਕਾਰ ਕਹਿੰਦੇ ਆ, ਉੱਥੇ ਯੂਪੀ ਕਹਿ ਲਓ, ਹਰਿਆਣਾ ਕਹਿ ਲਓ, ਉੱਥੇ ਉਹ ਸਾਰੇ ਕੰਮ ਕਿਉਂ ਨਹੀਂ ਹੋ ਸਕੇ? ਜੇ ਆਪਾਂ ਦਿੱਲੀ 'ਚ ਜਿੱਥੇ ਉੱਪਰ ਵੀ ਸਾਨੂੰ ਸਾਡੇ ਕੰਮ 'ਚ ਰੋੜੇ ਪਾਉਂਦੇ ਆ, ਥੱਲੇ ਕਾਰਪੋਰੇਸ਼ਨ 'ਚ ਵੀ ਪਾਉਂਦੇ ਆ, ਉੱਥੇ ਆਪਾਂ ਕਰ ਸਕਦੇ ਹਾਂ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਬਾਕੀ ਕੈਪਟਨ ਅਮਰਿੰਦਰ ਸਿੰਘ ਜੀ ਵਰਗੇ ਲੀਡਰ ਜਿਨ੍ਹਾਂ ਨੂੰ ਉਹਨਾਂ ਦੀ ਪਾਰਟੀ ਨੇ ਹੀ ਇੱਕ ਨਕਾਰਾ ਸਰਕਾਰ ਉਹਨਾਂ ਦੀ ਜ਼ੀਰੋ ਪਰਫੋਰਮੈਂਸ ਕਰਕੇ ਕੱਢ ਦਿੱਤਾ ਹੋਵੇ, ਜੋ ਆਪ ਇਸ ਚੀਜ਼ ਨੂੰ ਅੱਜ ਐਕਸੈਪਟ ਕਰਦੇ ਨੇ, ਖੁਲਾਸਾ ਕਰਦੇ ਨੇ ਕਿ ਮੈਨੂੰ ਜਦੋਂ ਮੇਰੇ ਮੁੱਖ ਮੰਤਰੀ ਹੁੰਦੇ ਵੇਲੇ ਪਾਕਿਸਤਾਨ ਤੋਂ ਫੋਨ ਆਉਂਦਾ ਸੀ ਬਈ ਸਿੱਧੂ ਸਾਹਿਬ ਨੂੰ ਮੰਤਰੀ ਲਾਓ, ਮੈਂ ਤਾਂ ਲਾਇਆ ਸੀ। ਇਹੋ ਜਿਹੇ ਬੰਦੇ ਜੋ ਪਾਕਿਸਤਾਨ ਦੇ ਕਹਿਣ ਤੇ ਆਪਣੀ ਸੂਬਾ ਸਰਕਾਰ ਚਲਾਉਂਦੇ ਹੋਣ, ਤੇ ਉਹ ਅੱਜ ਇੱਦਾਂ ਦੀ ਜੋ ਆਪਣੇ ਆਪ ਨੂੰ ਰਾਸ਼ਟਰਵਾਦੀ ਪਾਰਟੀ ਕਹਿੰਦੀ ਉਹ ਉਹਨਾਂ ਨੇ ਲੈ ਵੀ ਲਿਆ ਤੇ ਸ਼ਾਮਲ ਵੀ ਹੋ ਗਏ, ਤੇ ਇਹ ਸਾਰੀ ਚੀਜ਼ਾਂ ਨੂੰ ਲੈ ਕੇ ਪਬਲਿਕ ਨੂੰ ਫੇਸ ਹੀ ਨਹੀਂ ਕਰ ਸਕਦੇ। ਬਹਰਹਾਲ ਪਬਲਿਕ ਨੂੰ ਇੱਕ ਸਟੇਬਲ ਗਵਰਨਮੈਂਟ ਚਾਹੀਦੀ ਹੈ, ਇੱਕ ਸਥਿਰ ਸਰਕਾਰ ਚਾਹੀਦੀ ਹੈ। ਪੰਜਾਬ ਦੇ ਲੋਕਾਂ ਨੇ ਬਹੁਤ ਖਾਮਿਆਜ਼ਾ ਭੁਗਤਿਆ ਪਿਛਲੇ 5 ਸਾਲ ਦੀ ਕਾਂਗਰਸ ਸਰਕਾਰ ਦਾ, ਸਿਰਫ ਇਹਨਾਂ ਦੇ ਕਾਟੋ ਕਲੇਸ਼ ਕਰਕੇ ਕਦੀ ਕੈਪਟਨ ਸਾਹਿਬ ਨੂੰ ਹਟਾਉਣਾ ਹੈ, ਕਦੀ ਸਿੱਧੂ ਸਾਹਿਬ ਰੁੱਸ ਗਏ, ਕਦੀ ਜਾਖੜ ਸਾਹਿਬ ਰੁੱਸ ਗਏ, ਕਦੀ ਕੋਈ ਹੋਰ ਰੁੱਸ ਗਿਆ। ਆਮ ਆਦਮੀ ਪਾਰਟੀ ਦੇ ਰੁੱਸੇ ਹੋਏ ਲੀਡਰਾਂ ਦਾ ਹਾਲ ਜਾਣੀ ਹੈ, ਤੁਹਾਡੇ 20 ਵਿਧਾਇਕ ਬਣੇ ਪੰਜਾਬ 'ਚ ਤੇ ਕਿੰਨੇ ਕੁ ਰਹਿ ਗਏ ਨੇ? ਬੜੇ ਪੰਜਾਬੀ ਦੇ ਮਨ ਦੇ ਵਿਚ ਆਂਦਾ ਕਿ ਚਲੋ ਠੀਕ ਹੈ ਅਸੀਂ ਆਮ ਆਦਮੀ ਪਾਰਟੀ ਤੇ ਭਰੋਸਾ ਕਰਦੇ ਹਾਂ, ਫਿਰ ਦੂਜਾ ਸਵਾਲ ਆਂਦਾ ਹੈ ਕਿ ਜਿਹੜੇ ਵੱਡੇ ਲੀਡਰਾਂ ਨੇ ਆਮ ਆਦਮੀ ਪਾਰਟੀ ਤੇ ਭਰੋਸਾ ਕੀਤਾ ਉਹ ਕਿਉਂ ਨਹੀਂ ਟਿਕ ਪਾਏ? ਵੇਖੋ ਪੰਜਾਬ ਦੇ ਲੋਕਾਂ ਨੇ ਕਾਂਗਰਸ ਨੂੰ ਸਰਕਾਰ ਬਣਾਉਣ ਦਾ ਮੌਕਾ ਦਿੱਤਾ, ਅੱਜ ਅਸੀਂ ਓਪੋਜੀਸ਼ਨ ਸੀਗੇ, ਸਾਡਾ ਕੰਮ ਸੀ ਸਰਕਾਰ ਦੀ ਜਿੱਥੇ ਕਮੀਆਂ ਨੇ, ਸਰਕਾਰ ਦੀ ਨੀਤੀਆਂ ਜਿੱਥੇ ਕਮੀਆਂ ਨੇ ਉਹਦੇ 'ਤੇ ਸਵਾਲ ਚੱਕਣੇ, ਉਹ ਅਸੀਂ ਬਖੂਬੀ ਕੀਤਾ। ਅੱਜ ਜੋ ਇਮਤਿਹਾਨ ਹੈ, ਅੱਜ ਜੋ ਰਿਜ਼ਲਟ ਆਉਣੇ ਨੇ, ਅੱਜ ਜੋ ਐਗਜ਼ਾਮਪਲ ਦੇਣੇ ਨੇ ਸਰਕਾਰ ਨੇ ਆਪਣੇ ਕੰਮਾਂ ਦੇ ਦੇਣੇ ਨੇ, ਉਹ ਨਹੀਂ ਦੇ ਪਾ ਰਹੇ। ਅੱਜ ਕਾਂਗਰਸ ਤੋਂ ਸਵਾਲ ਪੁੱਛਣੇ ਨੇ ਲੋਕਾਂ ਨੇ, ਸਾਡੇ ਤੋਂ ਨਹੀਂ ਪੁੱਛਣੇ, ਸਰਕਾਰ ਕਾਂਗਰਸ ਦੀ ਬਣੀ ਸੀ, ਪੰਜਾਬ ਦੀ ਡਿਵੈਲਪਮੈਂਟ। ਬਿਲਕੁਲ, ਪੰਜਾਬ ਦੇ ਲੋਕਾਂ ਨੇ ਹੁਣ ਵੋਟ ਪਾਣਾ, ਨਵੀਂ ਸਰਕਾਰ ਚੁਣਨੀ ਹੈ। ਇਹ ਜਿਹੜਾ ਮੈਂ ਤੁਹਾਡੇ ਤੋਂ ਸਵਾਲ ਪੁੱਛਿਆ ਕਿ ਆਮ ਆਦਮੀ ਪਾਰਟੀ ਦੇ ਲੀਡਰ ਬਹੁਤ ਰੁੱਸਦੇ ਨੇ, ਤੁਹਾਨੂੰ ਇਹ ਵੀ ਪਤਾ ਹੈ ਕਿ ਅਗਰ ਭਗਵੰਤ ਮਾਨ ਨੂੰ ਸੀਐਮ ਚਿਹਰਾ ਨਾ ਐਲਾਨਦੇ ਉਹਨਾਂ ਨੇ ਵੀ ਰੁੱਸ ਕੇ ਬਹਿ ਜਾਣਾ ਸੀ, ਤੁਹਾਨੂੰ ਉਦੋਂ ਵੀ ਪਤਾ ਹੈ ਕਿ ਜਦੋਂ ਕੇਜਰੀਵਾਲ ਜੀ ਨੇ ਮਾਫੀ ਮੰਗੀ ਸੀ ਮਜੀਠੀਆ ਸਾਹਿਬ ਤੋਂ, ਉਦੋਂ ਵੀ ਪਾਰਟੀ 'ਚ ਕੀ ਖਲਾਰਾ ਪਿਆ ਸੀ? ਖਲਾਰੇ ਹਰ ਪਾਰਟੀ 'ਚ ਪੈਂਦੇ ਨੇ, ਮੈਂ ਕਿਸੇ ਪਾਰਟੀ ਨੂੰ ਡਿਫੈਂਡ ਨਹੀਂ ਕਰ ਰਹੀ, ਪਰ ਇੱਕ ਸਵਾਲ ਹੈ ਜੋ ਆਮ ਪੰਜਾਬੀਆਂ ਦਾ ਰਹਿੰਦਾ ਕਿ ਆਮ ਆਦਮੀ ਪਾਰਟੀ 'ਚ ਇੰਨੇ ਚੰਗੇ ਲੀਡਰ ਆਏ, ਟਿਕੇ ਹੀ ਨਹੀਂ, ਕਿੰਨੇ ਨੇ ਟਿਕਣ ਦਿੱਤਾ?
देखो कोई अपने निजी कारना करके पार्टी छड़दा है तो छड़ सकदा है। अज जो तुसी मुडला तुहाडा सवाल है वो ये है कि एक पासे ते चन्नी साहब नूं सीएम डिकलेयर करन तो बाद कांग्रेस दे विच की माहौल है वह भी तुसी वेख रहे हो, जाखड़ साहब दे बयान तुसी वेख ले, सिद्धू साहब दे बयान तुसी वेख ले, होर बेसाब लीडरां दे बयान तुसी वेखे होने। दूजे पासे भगवंत मान जी नूं मुख्यमंत्री दा चेहरा ऐलान करन तो बाद आम आदमी पार्टी विच की माहौल है कि एक भी बंदे ने उसका विरोध किया? आम आदमी छड्डो, पूरे पंजाब विच इस चीज़ का सैलीब्रेशन हो रहा है, हाँ भी साडा पुत साडा साडी जो आवाज चकदा है उस बंदे नूं इन्हां ने मुख्यमंत्री का चेहरा ऐलान किया है। ते उस तो बाद हर सर्वे विच आम आदमी पार्टी ने सोच विचार बड़ा किया सी, काफी लंबे समय तों तुहाडे तों सवाल कर रहे सी कि आम आदमी पार्टी दा सीएम फेस कौन होगा। आम आदमी पार्टी हथ पैर मार रही सी, बड़े लीडर से लिए बड़े सारे नाम आए ते एंड ते जदों कोई नहीं मिलिया, जदों किसानां नाल भी गलबात नहीं किसे सिरे लगी ते भगवंत मान नूं ऐलान दिता, चंगी गल है। असीं देख रहे हैं कि अच्छा कैंपेन ओह कर रहे ने, लोक नाल जुड़ रहे ने, पर सवाल यह भी है कि 2022 दे विच उन्हां दे नाम ते आम आदमी पार्टी जित जाएगी, क्योंकि संगरूर दे विच उन्हां दा चंगा प्रभाव है। देखो दूसरी बार एमपी बने ने, या होर भी माल विच जिथे जांदे ने लोकां दी भीड़ जुटदी है, पर फिर वोट ओ ट्रांसफर हो पाएगा? आ वेखो मैं ते नहीं कहंदा, साडे ते सर्वे खैर कह ही रहे ने, अज तुहाडे सर्वे की कह रहा है आम आदमी पार्टी? साडे सर्वे च भी बहुत मजबूती नाल एक बहुत चंगे मैंडेट नाल साडी सरकार बन रही है ते तमाम टीवी चैनल दी जो ग्राउंड रिपोर्ट्स ने वो सब भी इस चीज नाल इतफाक रखते ने। कहण दा मतलब ऐसी कि अज कांग्रेस की जो 5 साल की सरकार चली है, एक जिन्हों बड़ी डिस्टर्ब गवर्नमेंट तुसी कह सकते हो, आपसी झगड़े करके ही 5 साल सरकार नहीं चल सकी। पार्टी कोई झगड़ा नहीं, अज तुसी वेख सकते हो भगवंत मान जी नाते सारे एक सुर ने, पार्टी छड्डो, अज पूरे पंजाब विच एक खुशी का माहौल है। तो मैं लगता है जे पंजाबियों नूं भी इस चीज़ का एहसास है अज कि जे कोई पार्टी इतने स्टेबल गवर्नमेंट दे सकती है तो सिर्फ आम आदमी पार्टी हैगी। मैंने ये दसो कि 2017 च आम आदमी पार्टी दावे कर रही थी 100 तों वध सीटां, इस बार तुहाडा सर्वे की कह रहा, किन्नियां कु सीट्स आ रहियां ने? वेखो साडा नहीं, मैं हर चैनल दी, इवन तुहाडे चैनल दी भी गल करदा, हर चैनल आम आदमी पार्टी नूं क्लीयर मैंडेट दिंदा होया दिस रहा है। तो मैं लगता होर 4 दिन की कैंपेन रह गई है तो माहौल हर दिन आम आदमी पार्टी के फेवर च बनता जा रहा है। एक बहुत चंगा मैंडेट लैके एक स्टेबल गवर्नमेंट पंजाब दे लोग बना जा रहे हैं। बहुत बहुत धन्यवाद जरनैल सिंह जी गलबात करने के लिए। सो आम आदमी पार्टी नूं मेजोरिटी मिलेगी, लोग आम आदमी पार्टी के पक्ष के विच भुगतणगे, ये जरनैल सिंह जी दावा कर रहे हैं। बाकी फैसला तुसी करना है, सोच समझ के करना, तो वोट जरूर पाना 20 फरवरी नूं। कैमरा परसन गौरव दे नाल मैं अर्शदीप कौर पंजाब तक। ओ गुरुआं ते पीरां दी ऐ इहो धरती, योधिआं फकीरां दी ऐ इहो धरती, सूरमे भगत सिंह उदम जहे, ताइयो जग सानू सरदार जी कहे। सोना देश फुल जो गुलाब मित्रो, सोना देश फुल जो गुलाब मित्रो, मेलिआं च नचदा पंजाब मित्रो, मेलिआं च नचदा पंजाब मित्रो, ओ मेलिआं च नचदा पंजाब मित्रो। जी तुसी देख रहे हो पंजाब तक, मैं हाँ अर्शदीप कौर तुहाडे नाल ते साडे नाल प्रतीक सिंह ने, ते सुरीली शुरुआत इन्हां ने कीती है पंजाब दी, बहुत सोहनी तस्वीर इन्हां ने सानू विखाई है, इन्ना सोहना रह गया पंजाब साडा? रहा तां नहीं है पर कोशिश है बनाउण दी, ओहदे च हिस्सा सारिआं दा ही है, कल्लीआं सरकारां दा ही नहीं लोकां दा भी हिस्सा बहुत वड्डा। सो कलाकारां नूं तां कह लो वी समाज दा इक शीशा मन्निआ जांदा, सो असीं अपनी ड्यूटी लगे होए आ, निभाउण लगे होए आ। साडे शो दा नाम है केदा पंजाब, ਕਿਹਦਾ ਪੰਜਾਬ ਹੈ? ਲੋਕਾਂ ਦਾ। ਮੈਂ ਕਹੂੰਗਾ ਵੀ ਕਿਉਂਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ, ਸੋ ਲੋਕਾਂ ਦਾ ਪੰਜਾਬ ਹੈ। ਹਥਿਆਉਣ ਦੀ ਬਹੁਤ ਜਾਣੇ ਦੀ ਕੋਸ਼ਿਸ਼ ਹੈ ਪਰ ਹਥਿਆਇਆ ਨਹੀਂ ਜਾਣਾ, ਬੜੇ ਬੜੇ ਆਏ ਨੇ, ਕਿਸੇ ਤੋਂ ਨਹੀਂ ਹਥਿਆਇਆ ਗਿਆ। ਹਾਂ ਲੁੱਟਿਆ ਜ਼ਰੂਰ ਗਿਆ, ਕੁੱਟਿਆ ਜ਼ਰੂਰ ਗਿਆ, ਪਰ ਕਬਜ਼ਾ ਕਿਸੇ ਦਾ ਨਹੀਂ ਹੋਇਆ, ਨਾ ਕਦੇ ਹੋਇਆ ਨਾ ਕਦੇ ਹੋਊਗਾ। ਸਰ 2022 ਚ ਕੀ ਸੀਨ ਲੱਗਦਾ ਤੁਹਾਨੂੰ? ਇਸ ਵਾਰੀ ਤਾਂ ਇਹ ਹੈ ਵੀ ਡੰਡਾ ਕਿਸੇ ਦਾ, ਝੰਡਾ ਕਿਸੇ ਦਾ, ਦਾਰੂ ਕਿਸੇ ਦੀ, ਵੋਟ ਕਿਸੇ ਦੀ, ਸੋ ਕੁੱਲ ਮਿਲਾ ਕੇ ਖਿਚੜੀ ਪੱਕ ਰਹੀ, ਬਿਲਕੁਲ ਖਿਚੜੀ ਪੱਕ ਰਹੀ ਹੈ। ਪਰ ਇੰਨਾ ਕੁ ਜ਼ਰੂਰ ਹੋ ਗਿਆ ਕਿ ਅੰਦੋਲਨ ਤੋਂ ਬਾਅਦ ਨਾ, ਕਿਸਾਨ ਅੰਦੋਲਨ ਤੋਂ ਬਾਅਦ ਲੋਕ ਸਿਆਣੇ ਬਹੁਤ ਹੋ ਗਏ ਆ, ਮੁੱਦਿਆਂ ਦੀ ਗੱਲ ਜ਼ਰੂਰ ਕਰਨ ਲੱਗ ਗਏ ਆ, ਹੈ ਨਾ। ਧਰਮ ਦੀਆਂ ਗੱਲਾਂ, ਪੰਥਕ ਗੱਲਾਂ, ਇਹਨਾਂ 'ਚ ਨਹੀਂ ਲੋਕ ਹੁਣ ਉਲਝਦੇ, ਲੋਕ ਮੁੱਦਿਆਂ ਦੀ ਗੱਲ ਕਰਦੇ ਆ, ਸਿਆਣੇ ਹੋ ਗਏ ਆ, ਲੀਡਰਸ ਨੂੰ ਸਵਾਲ ਕਰਨ ਵਾਲੇ ਉੱਠ ਗਏ ਆ, ਇਹੀ ਬਹੁਤ ਵੱਡੀ ਗੱਲ ਹੈ। ਜਦੋਂ ਲੀਡਰ ਨੂੰ ਸਵਾਲ ਤੁਸੀਂ ਕਰਨ ਲੱਗ ਜਾਓਗੇ ਤਾਂ ਕੰਮ ਆਪਣੇ ਆਪ ਹੋਊਗਾ। ਤੁਸੀਂ ਕਿਸਾਨਾਂ ਦੀ ਗੱਲ ਕੀਤੀ ਹੈ, ਕਲਾਕਾਰਾਂ ਦਾ ਬਹੁਤ ਵੱਡਾ ਰੋਲ ਰਿਹਾ ਕਿਸਾਨਾਂ ਦੇ ਅੰਦੋਲਨ ਦੇ ਵਿੱਚ, ਵੱਧ ਚੜ ਕੇ ਉਹਨਾਂ ਨੇ ਹਿੱਸਾ ਪਾਇਆ, ਤੁਸੀਂ ਵੀ ਗਏ ਹਨਾ ਉਸ ਮੋਰਚੇ ਦੇ ਅੰਦਰ। ਸੋ ਹੁਣ ਲੱਗਦਾ ਕਿਸਾਨਾਂ ਦੀ ਜਿਹੜੀ ਪਾਰਟੀ ਬਣੀ ਹੈ ਉਸ ਨੂੰ ਹੁੰਗਾਰਾ ਮਿਲੂਗਾ ਪੰਜਾਬ ਚ? ਮੈਨੂੰ ਲੱਗਦਾ ਵੀ ਠੀਕ ਠੀਕ ਜਿਹਾ ਹੀ ਮਿਲੂਗਾ,
उन्होंने, क्योंकि कुछ जथेबंदियों ने तो मना ही करता कि असं नहीं इलेक्शन लड़नी है। हाँ जे एक च रह के लड़ते तो गल वक्री होंगी। मेरा एक परसनल व्यू यह है कि जेडे कानून बने से पार्लीमेंट च बने से ना दिल्ली, तो साढ़े किसान लीडर्स नूं चाहिए सी कि वो इलेक्शन भी फिर पार्लीमेंट वाली लड़ दे, एमपी बनने की इलेक्शन प्रचार नहीं किया ना उन्होंने। हाँ, काली पाली थोड़ी। मेरी परसनल सोच है कि जे जिस पार्लीमेंट च बह के कानून बने तुसीं उसे पार्लीमेंट च जाओ, जे उत्थे बलात्कारी पहुंच सकते ने, क्रिमिनल बंदे पहुंच सकते ने, साडा किसान भरा क्यों नहीं पहुंच सकता, असीं आप बिठाउंदे। ते जे उही एके दा डंडा कायम रहिंदा ते एमएलए की चीज सी, इन्हां तों जो मर्जी काम करा लो। जदों क्योंकि लोगों का लोग कट्ठे हो गए सी ना, पहली बारी तो लोगों ने एक अलग प्लेटफॉर्म मिलिया सी, कट्ठे होए सी बिना राजनीति तो सी, पर चलो कोई गल नहीं, स्टैप उन्हां दा भी ठीक है। जे है भी अज शुरुआत करी है शायद एमपी तक थोड़ा होल्ड वड्डा हो जाए। किसानों नूं केड़ा गाना सुनाओगे तुसी, उन्हां दी बुलंदी दे लई केड़ा गाना तुसी डेडिकेट करोगे? मैं डेडिकेट ना एक मैं पिछे जे गाना भी कीता सी किसानां ते ही, क्योंकि बहुत सारे साढ़े 734 किसान शहीद होए आ जिदे च नौजवान मुंडे बहुत सारे सी। लखीमपुर खीरी दे विच असी देखिया हुण ओह जमानत भी मिल गई है। सो मैं एक ओह मां दा दर्द पेश करना चाहूंगा जिस मां ने अपना पुत गवाया अंदोलन दे विच। ओ शहीदां दी आया जी एक मां बोलदी, शहादतां दी याद कर थां बोलदी, पूरे जज्बे दे नाले ओ तां गया सी, कुछ वखरा जा कर एहसास मुड़ी ऐ, तुसी पुत हक लैके मुड़े हो दिल्ली तों, की होया मेरे पुत दी जे लाश मुड़ी ऐ, तुसी पुत हक लैके मुड़े हो दिल्ली तों, की होया मेरे पुत दी जे लाश मुड़ी ऐ। सो ओ हक मैनू लगदा कितना किते अद्धे क पए ने साडे, परचे पए ने मेरे ते, अपने आप ते FIR दर्ज है चंडीगढ़ दे विच अंदोलन दे, है ना। सो उदां दे उदां ही पए ने साढ़े लखीमपुर खीरी दा, इंसाफ उदां ही पिया। सो हक पए ने, उह मां दा दर्द, उह मां दी पुकार हले अधूरी पई है। तुसीं जज्बातां नूं बाखूबी बयान कीता है, ते यूथ तुसीं हो, कलाकार हो, तुहानूं की लगदा पंजाब दे मुद्दे केड़े ने, ते केड़ी पार्टी समझ रही है इस आवाज नूं? देखो समझना ना समझना तां बाद च ही पता लगूगा, क्योंकि मैं एक गीत लिखा सी कि पहला मिठे बोल बोल के पिछों लुट्टण ए सरकारां, वेखी किधरे ला रहा विच ना फस जावी तू यारा। सुना दो ए गाना। हो पहला मिठे बोल बोल के पिछों लुट्टण ए सरकारां, ओ वेखी किधरे ला रहा विच ना फस जावी तू यारा, पहला मिठे बोल बोल के लुट्टण ए सरकारां, पहला मिठे बोल बोल के पिछों लुट्टण ए सरकारां। ओ कहंदे महंगाई रोकण नूं मुहिम साडी इक जारी ए, साडियां जेबां खाली कर अपनी जेब ए करदे पारी ने, ओए असी साइकल जोगे रह गए, साइकल जोगे रह गए, इना नाल घुमदियां 8-10 कारां, पहला मिठे बोल बोल के लुट्टणे सरकारां, पहला मिठे बोल बोल के पिछों लुट्टणे सरकारां। इस करके एक की होगा वह तो बाद ही गल है, पर इस टाइम नौजवानों का जिहड़ा मेन मुद्दा वह रुजगार का, सानू धर्म के मुद्दे च नाल जाओ ना, यूथ ने उल जाना। अव्वल अल्लाह नूर उपाया कुदरत के, सब बंदे एक नूर ते सब जगह उपजिया, कौन भले को मंदे। सो यूथ इस चीज़ को समझ चुके हैं। अज तो पहला मेरे दादे उन्होंने टाइम च पंथक दे नाम ते वोटां पै जांदियां सी, मुड़ के दारू दे नाम ते, प्रधानगियां दे नाम ते, चेयरमैनियां दे नाम ते वोटां पै गईयां। यूथ अपने आप च प्रधान है, यूथ इस चीज़ को समझ चुकया। सो यूथ लई जो काम की गल करूगा, मुद्दों की गल करूगा, बड़ा मुद्दा बेरोजगारी का ही है। मतलब जे रोजगार होगा तो यूथ बिजी होगा अपने काम च, नशे च नहीं जाऊगा, है ना, डिप्रैशन च नहीं जाऊगा, होर गलत काम पास नहीं जाऊगा, बाहर कैनेडा नहीं जाऊगा, सब तो वड्डी गल इत्थे रह जाऊगा, भटकना नहीं होगी किसी भी तरह की। सो तुसी होर की कहना चाहोगे ऑडियंस नू, यूथ नू, क्योंकि तुसी क्या है कि सिर्फ यूथ ही नहीं पूरा पंजाब सियाणा हो गया इस अंदोलन तो बाद। सियासी पार्टी अपने अपने दावे वादे कर रही ने, रोजगार के मुद्दे ते महिलावां नू भी फ्री वीज दिते जा रहे ने कि असी वोटा तो बाद इंच कर दांगे, की लगता है तमाम पिक्चर की रुख लेगी? देखो जदों असी दिल्ली तो आए सी तां असी इक गल कह रहे सी, असी दिल्ली जित के आए हां। सो जेड़े लोग कुछ जितना जानते हैं वह फ्री दियां चीजां क्यों पालणगे, या उन्होंने तुसी फ्री दियां चीजां क्यों दे रहे हो, या तो तुसी यह कह दो भी जिहड़ा पंजाब दे लोग ने वह कमाई नहीं कर सकते, या वह मेहनती नहीं हैगे। साडा डंका तो पूरे दुनिया च वजदा, सो असी मेहनती हाँ, सानू फ्री ना दो, सानू कम दो,
पॉलिसियां वधिया दो सानू ट्रैक वधिया दो ते मैं तो यही बेनती करूंगा कि असी सिर्फ लीडरां नू ही ना कोसी जाइए भी इहदा दारू वंड के वोटा लैंदे ने मंगदे असी आ जो असी हटांगे दारूआं मंगण तो जो असी हटांगे अपने चाचे दे कहे तो ताए दे कहे तो या परौणे दा फोन आ गया जी उहनू वोट पा दो जो असी इन्हां चीजां तो हटांगे तां पंजाब सुधरूगा चुणना तां क्योंकि असी आ ना सो चोण करन दा तरीका साडा भी सही होना चाहिए चुणन तो बाद जिहनूं असी चुणिआ उहने काम करना उहदा तरीका सही होना चाहिए कलाकार भी पॉलिटिक्स दे विच आए ने सिद्धू मूसेवाला ठीक प्रचार कर रहे ने ठीक कमान संभाली उन्होंने मैं पहला भी गल उही कह के हटा ना कि जे बलात्कारी जा सकदे आ क्रिमिनल बंदे पॉलिटिक्स च जा सकदे तां कलाकार क्यों नहीं जा सकदा जाना चाहिए यूथ नूं जाना चाहिए हाँ ओ उन्हां ने किस जिस पार्टी नूं चुने आ क्यों चुने आ की आ ओ उन्हां दी परसनल कह लो चॉइस हो सकती आ हुण ओनू उन्हां दी परसनल चॉइस नूं लोक मन्नदे आ नहीं मन्नदे उह लोकां दी वड्डी गल है जे उह जित्तदे ने मैं हथ जोड़ के ही बेनती करूंगा कि कल्चरल पॉलिसी जरूर लैके आओ कल्चर सिर्फ सिंगर ही नहीं हैगे साडे साडे उस्ताद जी होणी ने लॉकडाउन लग्या तां सब नूं कुछ ना कुछ पत्ता मिल गया इन्हां दे तां विआह भी बंद हो गए यूथ फैसटिवल दे विच पार्टिसिपेट करदे उह भी बंद हो गया सो कौन सुनदा इन्हां दीआं सो कल्चर दे विच कल्ले सिंगर ही नहीं आउंदे ਹੋਰ ਬਹੁਤ ਵੱਡੀ ਦੁਨੀਆ ਉਹਨਾਂ ਬਾਰੇ ਵੀ ਕੋਈ ਪਾਲਿਸੀ ਬਣਨੀ ਚਾਹੀਦੀ ਹੈ ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ ਤੇ ਆਖਰੀ ਇੱਕ ਸੋਹਣਾ ਜਿਹਾ ਗੀਤ ਹਾਂ ਕੋਈ ਵਧੀਆ ਜਿਹੀ ਜੁਗਲਬੰਦੀ ਹੋ ਜੇ ਆ ਜਾਓ ਸਾਹਿਬ ਜੀ ਠੀਕ ਹੈ ਠੀਕ ਜੁਗਨੀ ਗਾਉਂਦੇ ਆਪਾਂ ਜੀ ਕੀ ਬਾਤ ਹੈ ਜੁਗਨੀ ਮੈਨੂੰ ਲੱਗਦਾ ਪਰ ਜੁਗਨੀ ਤਾਂ ਅਫਸਾਨਾ ਜੀ ਨੇ ਵੀ ਸੁਣਾਤੀ ਹੈ ਹਨਾ ਤੁਸੀਂ ਸੁਣਾਓ ਬਤਾਓ ਅਫਸਾਨਾ ਜੀ ਨੇ ਸੁਣਾਈ ਤੁਸੀਂ ਵੀ ਸੁਣਾਓ ਆ ਜਾਓ ਫਿਰ ਹੋ ਮੇਰੀ ਜੁਗਨੀ ਦੇ ਧਾਗੇ ਬੱਗੇ ਜੁਗਨੀ ਉਹਦੇ ਮੂੰਹੋਂ ਹੋ ਜੁਗਨੀ ਉਹਦੇ ਮੂੰਹੋਂ ਫੱਪੇ ਜੀ ਨੂੰ ਸੱਟ ਇਸ਼ਕ ਦੀ ਹੋ ਜੀ ਨੂੰ ਸੱਟ ਇਸ਼ਕ ਦੀ ਲੱਗੇ ਉਹ ਵੀਰ ਮੇਰੇ ਆਵੇ ਜੁਗਨੀ ਮੇਰੇ ਆ ਜੁਗਨੀ ਕਹਿੰਦੀ ਆ ਉਹ ਨਾਮ ਅਲੀ ਦਾ ਨਾਮ ਰੱਬ ਦਾ ਲੈਂਦੀ ਆ ਉਹ ਨਾਮ ਸਾਈਂ ਦਾ ਲੈਂਦੀ ਆ ਦੁਸ਼ਮਣ ਮਰੇ ਤੇ ਖੁਸ਼ੀ ਨਾ ਕਰੀਏ ਸੱਜਣਾ ਵੀ ਮਰ ਜਾਣਾ ਦੁਸ਼ਮਣ ਮਰੇ ਤੇ ਖੁਸ਼ੀ ਨਾ ਕਰੀਏ ਸੱਜਣਾ ਵੀ ਮਰ ਜਾਣਾ ਉਹ ਕੀ ਪਰਿਭਾਸ਼ਾ ਜ਼ਿੰਦਗੀ ਦਾ ਕੱਲ ਨੂੰ ਹੀ ਖਾਕ ਸਮਾਣਾ ਓ ਵੀਰ ਮੇਰੇ ਆਵੇ ਜੁਗਨੀ ਮੇਰੇ ਆ ਜੁਗਨੀ ਕਹਿੰਦੀ ਆ ਉਹ ਨਾਮ ਅਲੀ ਦਾ ਉਹ ਨਾਮ ਰੱਬ ਦਾ ਉਹ ਨਾਮ ਸਾਈ ਦਾ ਲੈਂਦੀ ਆ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਥੈਂਕ ਯੂ ਜੀ ਥੈਂਕ ਯੂ